इधर आसमान। हेलो, औज़ु बिल्लाहि मिनश शैतानिर रजीम, बिस्मिल्लाहिर रहमानिर रहीम। लाखों करोड़ों दुरूद नबी करीम सल्लल्लाहु अलैहि वसल्लम पर और आपकी आल पर। जी दोस्तों, शेखुपुरा पिजन से मलक अदीम और उस्मान नज़ीर के साथ कबूतरों की पहचान के लाइव सेगमेंट के साथ आपकी खिदमत में हाजिर है। जी दोस्तों, मैं अपने चाहने वाले, प्यार करने वाले, खुसूसन ज़िला ननकाना, ज़िला शेखुपुरा और बिरौने मुल्क मुकीम हजरात, शौकीन हजरात, तमाम दोस्तों की खिदमत में सलाम पेश करता हूँ। जी दोस्तों, आज सुबह से मैंने वादा किया था कि हमारी कोशिश भी यही होती है कि आपको अच्छे कबूतर परवरों का, उन कबूतर परवरों का जो चैम्पियन है, उनका शो करवाया जाए। और दोस्तों, आज हम ऐसी छत पर मौजूद हैं जिसने हालिया जेठ, अगर देखा जाए जेठ 2020, उसमें दोस्तों पूरे पंजाब में बहुत ही अच्छी परफॉर्मेंस दिखाई है। 7 कबूतरों के साथ ज़िला ननकाना साहब के, ज़िला शेखुपुरा के, मैं समझता हूँ कि तमाम टूर्नामेंट इन्होंने, तकरीबन इक्का दुक्का ही होगा जिसमें ये शामिल नहीं है, बाकी जितने भी टूर्नामेंट थे इन्होंने सारे के सारे अपने नाम किए हैं। माशाल्लाह दोस्तों, मेरी मुरादी उस्ताद हामद चौहान साहब ग्रुप है ज़िला ननकाना साहब का, बहुत ही नाम है और बहुत ही अच्छी परफॉर्मेंस देखने को मिलती है। हालिया अगर देखा जाए इनके पीर भाई हैं उस्ताद राय करामत साहब, उस्ताद हामद चौहान साहब के शागिर्द हैं, अगर हमें देख रहे हैं जी, मैं उनको सलाम पेश करता हूँ। माशाल्लाह 2019 में बहुत ही अच्छी परफॉर्मेंस दिखाई है, बहुत से घरों को उन्होंने जीता, मेरा ख्याल इक्का दुक्का घरों से हारे भी हैं, लेकिन दोस्तों यही रिज़ल्ट होता है और यही उस्तादी होती है कि देखने को मिलती है कि उस्ताद हामद चौहान साहब माशाल्लाह वो एक इस इलाका का चमकता हुआ सितारा है कि हर साल किसी न किसी नाम में इनकी जो उड़ाई हुई छत है वो ज़रूर आती है। तो यही दोस्तों परफॉर्मेंस होती है, यही कारकर्दगी होती है जो लोगों के सामने आती है। और दोस्तों मैं बताना चाहूँगा कि अक्सर मैं कहता हूँ और आज भी कह रहा हूँ कि ज़िला ननकाना साहब और ज़िला शेखुपुरा की, और तकरीबन आधा गुजरा वाला भी ज़िला शेखुपुरा ने ज़िला ननकाना साहब की, ये वाहद कबूतरबाज है, ये वाहद कबूतर परवर है जो बहुत ही कम कबूतरों के साथ तैयारी करते हैं। मेरे साथ ही मौजूद हैं जी चैम्पियन 2020 ज़िला शेखुपुरा ज़िला ननकाना साहब, वनडे चैम्पियन भी हैं और 4 दिन के चैम्पियन भी हैं, बहुत सारी परफॉर्मेंस इन्होंने अपने नाम की हैं और पंजाब में सबसे ज़्यादा बहुत सारे ज़्यादा घंटे बनाए। पंजाब कप में दूसरी तराबा दर्शा वाले कप में जी, जी। जी दोस्तों, मिनी पंजाब कप मिनी पंजाब टूर्नामेंट उड़ाया गया था जिसमें मेरा ख्याल है कोई 8 से 10 ज़िला जो शामिल थे, ज़िला फैसलाबाद, ज़िला शेखुपुरा, सांगला हिल, मानाला, साथ मेरा ख्याल है हाफजाबाद भी था, यानी कि कसूर भी था, ज़िला लाहौर भी था, यानी कि बहुत बड़े नाम, ऐसे नाम जो कबूतर परवर में अपना किला समझा जाते हैं। वो दोस्तों माशाल्लाह जी उस्ताद रायमन शाह साहब, इन्होंने माशाल्लाह 2020 में अपना लोहा बनवाया। और दोस्तों मैं आज आपको उन कबूतरों का शौक करवाने लगा हूँ कि जिन्होंने मेरा ख्याल 2 मरतबा आंधी तूफ़ान देखे हैं। दूसरी फिफ्थ में भी, पहले दिन भी आंधी तूफ़ान था तो बहुत सारे कबूतरों के साथ मिसअप हुआ, सारे कबूतर जितने भी कबूतरबाज हैं यानी कि ज़िला शेखपुरा ननकाना के, तो मैं समझता हूँ कि कोई इतनी अच्छी परफॉर्मेंस नहीं है, लेकिन रायमन शाह साहब के कबूतरों ने ये साबित कर दिया है कि इनके कबूतर जो हैं वो सारे के सारे चैम्पियन कबूतर हैं। और दोस्तों हैरान कुन बात यह है कि इनके पास जो चैम्पियन ज़िला शेखपुरा, ज़िला ननकाना, मिनी पंजाब चैम्पियन हैं ये, और आपको आज इनके कबूतर दिखाऊँगा तो आप हैरान हो जाएंगे कि चंद एक कबूतर है कि जो इनके सामने आए हैं, यानी कि मेरा ख्याल को 12 से 15 कबूतर है टोटल इन्होंने, जिन कबूतरों को परपटाई कितने को दी थी, 30 या 35 35 या 35
30 से 35 कबूतरों को इन्होंने परपटाई, टोटल कबूतरों को परपटाई दी है, और उसमें से 10-12 कबूतर जो इन्होंने पीछे कर दिए हैं, यानी कि तकरीबन आधे कबूतर रह गए। तो मेरा ख्याल 16-17-18 कबूतर थे, 18 कबूतर जो इनको तैयारी में लेके आए हैं। और माशाल्लाह जी इन्होंने अपना लोहा, माशाल्लाह जी उस्ताद अहमद चौहान साहब ग्रुप एक बहुत ही बड़ा नाम है, और माशाल्लाह 2020 का मैं समझता हूँ कि इसने पूरे पंजाब में अपना लोहा जो है मनवा लिया है। मेरी तरफ से जी इनको मुबारकबाद। और दोस्तों मैं आपको पहले बताना चाहूँगा कि जी पहले दिन की जो एवरेज है पंजाब की बहुत बड़ी छतें थी, तो माशाल्लाह उसमें बहुत ही अच्छा रिजल्ट रहा। पहला कबूतर इनका बैठा 12:31 पे, दूसरा 12:35 पे, और तीसरा कबूतर है 12:38 पे, चौथा कबूतर है 1:07 पे, और पांचवा कबूतर 1:52 पे, छठा कबूतर है जी वो 3:51 पे बैठा है, और सातवां कबूतर है वो जी 6:10 पे बैठा है। दोस्तों आज मैं आपको हैरान करने वाली बात बताऊं कि इनकी छत पे एक ऐसा कबूतर मौजूद है जो मैं समझता हूँ कि नए कबूतरबाज हैं जितने भी दोस्त हैं उनके लिए एक देखने वाला एक सीखने वाला परिंदा है, कि ऐसा परिंदा है जिसने देखा नहीं कि मौसम ख़राब है, जिसने नहीं देखी गर्मी है, जिसने नहीं देखा तूफान आया, वो कबूतर शाम के बाद ही बैठता रहा है। पहली फिरत में भी शाम के बाद बैठा, 6:10 पर बैठा है सबसे एंड पे कबूतर, और आखिरी फिरत में भी 7:30 के करीब बैठा है। यह दूसरे दिन की प्रवाज है जी। दोस्तों दूसरे दिन की जो प्रवाज हुई 77:56 हुई है, ये तीसरे दिन तीसरे दिन नहीं हां चौथे दिन भी सब तो पहला सी ना फर्स्ट वाला आया। चलो मैं आपको तीसरे दिन के दोस्तों बताता चलूं। तीसरे दिन की दोस्तों इनकी हाईएस्ट प्रवाज हुई है 77:56 हुई है। पहला कबूतर बैठा दोस्तों 2:02 पे, ये दोस्तों मेरे सामने पेपर है पंजाब का, मिनी पंजाब कप है जी, तराब हैदर शाह साहब ने ये कप उड़ाया है, उसको एग्जैक्टिव किया मैनेजमेंट कर रहे थे। ये 200 कप है, मिनी पंजाब कप था, बहुत सारी छतें थी इसमें। कितनी छतें थी सारी इनके छते आज तक तो लिखी मैं गिनी नहीं लिखी हुई हाँ लिखी हुई और देखा जा रहा। अच्छा दोस्तों इसमें पूरे पंजाब की चैंपियन छतें आपको पता ही है दोस्तों को कि जो पंजाब कप होते हैं इसमें सिर्फ वही छतें शामिल होती हैं जो टॉप की इलाका की जो टॉप की छतें हैं। तो मैं समझता हूं कि इन चंद कबूतरों के साथ इतनी अच्छी परफॉर्मेंस ये वाकई हैरानकुन बात है। ये दोस्तों मैं आपको दिखाना चाहूँगा, ये 200 छतें हैं, ये फ्लैक्स है जी मिनी पंजाब टूर्नामेंट की, इसका जी पहला नाम 70,000 है, दूसरा नाम 50,000 है, तीसरा नाम 30,000 है, चौथा नाम 20,000 है, और छठा नाम 20,000 है, फिर सातवां नाम 10,000, आठवां नाम 10,000, नौवां नाम 10,000, दसवां नाम 10,000। माशाल्लाह ये 200 कप था इन उस्तादों के साथ, लाहौर कसूर उकाड़ा उकाड़ा यहाँ से कितना ये सभी दोस्तों को पता है। ज़िला शेखपुरा है, ज़िला टोबा टेक सिंह है, ज़िला ननकाना साहब है, जड़ावाला और खानखा डोगरा, यानी कि ये वो इलाके जिनमें ये इलाके जितने भी आते थे उनमें ये सारी छतें उड़ाई गई हैं। बहुत बड़ा टूर्नामेंट था जिसमें इन्होंने परफॉर्मेंस भी खाई है। अच्छा साह जी थोड़े ना चलो पंजाबी गल करने का स्वाद वाले करो, तुम कबूतरबाजी शुरू की कितनी देर हो गई? मैं 95-96 95-96। अच्छा सुने थोड़े इलाके भी बड़े मशहूर ने जी, लोगों ने छतें परफॉर्म नहीं की, बहुत कड़ियाँ कुछ छतें ने कितने भी दिते ने उ मसलन के लाला मूसा बड़ी ने कि पीर फाद खारिया का उत्तर दिखती ने बहुत लम्बे उड्डे ने मुला की छत उड्डे ने मुला नदीम तारा वाले लाहौर से हाँ जी उनकी छत पे भी ये हाँ, पर हाँ जी ये पीर फवाद की छत भी उड़े ये पीर फवाद की छत। ये दोस्तों मैं आपको बताना चाहूँगा कि दुनिया के वो नाम इन्होंने अभी नाम लिए हैं जिनकी छत पे इनके घर की जो ब्रीड है लाखे, मैं हालिया पहले भी बता रहा था, तो दुनिया की ये वो छतें हैं पूरे दुनिया में मशहूर हैं, उस्ताद नदीम मुल्ला तारा वाले लाहौर से, और पीर फवाद साहब जो कि एक नाकाबले शिकस्त प्लेयर है माशाल्लाह, अल्लाह ताला ने उनको इतना रूज दी है कि कोई भी प्लेयर मैं समझता हूँ कि वो समझता है बस उसकी ख्वाहिश ही है कि मैं पीर फवाद को हराऊं। वो मुकाबले वगैरह तो मेरा ख्याल नहीं करते, टूर्नामेंटों में शामिल होते हैं, लेकिन जब भी ज्यादा कबूतर मेरे को लगे पीर फवाद लेके गए उनकी तरफ करें जरा पीर फवाद पीर फवाद साहब थोड़े को लेके गए हाँ जी मुल्ला नदीम तारा ले थोड़े को एज के उन्होंने अच्छा रिजल्ट भी आया है उन ए मुल्ला साहब केड़े ने मेरे को फिर लेके 9-10 से कबूतर गए। अच्छा 9-10 से कबूतर लेके गए सही खुद अपने घर भी तैयार किए फिर उन्होंने बच्चे उड़ाए। अच्छा तुसी कबूतरबाजी कितों सीखी?
ਕੀਤੀ ਤਾਂ ਤੁਸੀਂ 96-97 ਤੋਂ ਸ਼ੁਰੂ ਕੀਤੀ, ਲੇਕਿਨ ਤੁਹਾਡਾ ਕਬੂਤਰਬਾਜ਼ੀ 'ਚ ਤੁਸੀਂ ਸਿੱਖੀ ਕਿਹਦੇ ਤੋਂ? ਮੈਂ ਸ਼ੁਰੂ ਤੋਂ ਰੱਖ ਕੇ ਨਾ ਮੈਨੂੰ ਸ਼ੌਂਕ ਹੀ ਬਾਜ਼ੀਆਂ ਲਾਉਂਦਾ ਸੀ। ਅੱਛਾ, ਅਤੇ ਯਾਨੀ ਕਿ ਕਿਸੇ ਵੱਲ ਵੇਖ ਕੇ ਰੱਖੇ ਸਨ ਜਾਂ ਦਿਲੋਂ ਇੱਕ ਸ਼ੌਂਕ? ਦਿਲੋਂ ਸ਼ੌਂਕ ਸੀ, ਵੇਖ ਕੇ ਨਹੀਂ, ਉਹ ਜਨੂੰਨੀ ਸ਼ੌਂਕ ਸੀ ਸ਼ੁਰੂ ਤੋਂ ਰੱਖ ਕੇ। ਅਤੇ ਲਾਖੇ ਬਣਾਉਂਦਾ ਤੁਹਾਡਾ ਜ਼ਿਹਨ ਕਿੱਥੋਂ ਰਿਹਾ? ਲਾਖੇ ਬਣਾਉਣਾ, ਲਾਖੇ ਕਿਹੜੇ ਕਬੂਤਰ ਨੇ, ਇਹ ਰਾਹ ਸ਼ੌਂਕਾਂ ਦੇ ਅੱਗੇ ਘਰ ਬਣੇ ਸੀ ਪਹਿਲੇ। ਅੱਛਾ, ਇਹ ਸ਼ੁਰੂ ਸਟਾਰਟ ਇੱਕ ਕਬੂਤਰੀ ਕਬੂਤਰ ਰਾਹ ਸ਼ੌਂਕੇ ਨੇ ਮੁੱਲ ਆਉਂਦਾ ਸੀ, ਉਹਨੇ ਤਿਆਰ ਹੋਏ ਸੀ ਇਹ। ਫਿਰ ਨਾ ਮੈਂ ਛੋਟਾ ਸੀ ਅਤੇ ਇਹ ਡਾਕਟਰ ਸਾਹਿਬ ਨਾਲ ਬਾਜ਼ੀਆਂ ਲਾਉਂਦੇ ਸੀ। ਅੱਛਾ, ਇਹ ਲਾਖੇ ਕਬੂਤਰ ਰਾਹ ਸ਼ੌਂਕੇ ਦੇ ਘਰ 14-13 ਸਾਲ ਹਰੇ ਨੇ ਕਬੂਤਰ ਲਗਾਤਾਰ। ਸਹੀ, ਸ਼ੌਂਕੇ ਦੇ ਮਨ ਤੋਂ ਇੱਕ ਕਬੂਤਰ ਲੈ ਕੇ ਉਹਨੇ ਫਿਰ ਮੈਨੂੰ ਨਾ 9-10 ਕਬੂਤਰ ਦੇ ਛੱਡੇ ਸੀ। ਅੱਛਾ, ਉਸ 'ਤੇ ਮੇਰੇ ਕੋਲ ਆਪਣੇ ਕਬੂਤਰ ਬਹੁਤ ਚੰਗੇ ਸੀ, ਮੈਂ ਪੈਸੇ ਖਰਚ ਕਰਕੇ ਲਿਆਉਂਦਾ ਸੀ, ਉਡਾਉਂਦਾ ਸੀ, ਲਾਖਿਆਂ ਤੋਂ ਪਿੱਛੇ ਪੈਂਦੇ ਸੀ। ਇਹਦੇ ਬੰਨ ਤੋਂ ਰਹਿ ਕੇ ਇਹਨੇ ਵੰਡ ਦਿੱਤੇ ਸਾਰੇ, ਟੁੱਟ ਕੇ 9-10 ਕਬੂਤਰ ਮੈਨੂੰ ਦੇ ਦਿੱਤੇ ਸੀ। ਸਹੀ, ਉਹਨਾਂ ਨੂੰ ਫਿਰ ਮੈਂ ਆਪਣੇ ਕਰਾਸ ਜੋ ਦਿੱਤਾ, ਉਦੋਂ ਫਿਰ ਲੰਮੀ ਪਰਵਾਜ਼ੇ ਨੇ ਬਣੇ ਨੇ। ਯਾਨੀ ਕਿ ਤੁਹਾਡਾ ਯਾਨੀ ਕਿ ਬਹੁਤ ਜ਼ਿਆਦਾ ਕਿਰਦਾਰ ਹੈ ਕਬੂਤਰ ਲੰਮੇ ਉਡਾਉਣ ਦੇ, ਲੰਮੇ ਉਡਾਉਣ ਦੇ 'ਚ। ਲੇਕਿਨ ਇਹ ਸ਼ੌਂਕ ਹੈ ਕਿ 9-10 ਵਜੇ ਡਾਕਟਰ ਸਾਹਿਬ ਨਾਲ ਬਾਜ਼ੀਆਂ ਨਾਲ ਹਰ ਜਾਂਦੇ ਸੀ। ਅੱਛਾ, ਇਹ ਹਰ ਜਾਂਦੇ, ਹਰ ਜਾਂਦੇ ਸੀ 13-14 ਸਾਲ ਲੱਖ ਕਬੂਤਰ ਹਰੇ ਨੇ ਸ਼ੌਂਕੇ ਦੇ ਘਰ। ਅੱਛਾ ਅੱਛਾ, ਜਦੋਂ ਥੱਲੇ ਜਦੋਂ ਇਹ ਲੱਖ ਕਬੂਤਰ ਮੇਰੇ ਕੋਲ ਆਏ ਨੇ ਨਾ ਜੀ, ਇਹ ਮੇਰੇ ਕੋਲ ਤਕਰੀਬਨ 10-11 'ਚ ਆਏ, ਤਕਰੀਬਨ ਇਹ ਆਏ 7-8 'ਚ ਲਾ ਲਓ, ਜਾਂ ਇਸ ਤੋਂ ਕੋਈ 2 ਸਾਲ ਪਹਿਲੇ ਲਾ ਲਓ, ਕਿਉਂਕਿ 7-8-9 'ਚ ਤਾਂ ਮੈਂ 3 ਸਾਲ ਫਿਰ ਚੈਂਪੀਅਨ ਹੋਇਆ ਨਾ। 9-10-11 'ਚ ਫਿਰ ਮੈਂ ਚੈਂਪੀਅਨ ਲੈ ਹੈਟ੍ਰਿਕ ਮੈਂ ਕੀਤੀ, ਹੈਟ੍ਰਿਕ ਚੈਂਪੀਅਨ 3-4 ਜ਼ਿਲ੍ਹਿਆਂ ਦੀ ਫਿਰ ਕੀਤੀ ਸੀ। ਦਿਖਾਣਾ ਚਾਹੂੰਗਾ ਤੋ ਵੋ ਛਾਤਾ ਹੈ ਮਾਸ਼ਾਅੱਲਾ ਜਿਨਕੇ ਨਾਮ ਸੇ ਲਾਖੇ ਔਰ ਡਾਕਟਰ ਗਨੀ ਸਾਹਿਬ ਹੈ ਔਰ ਇਨਕੇ ਨਾਮ ਸੇ ਯੇ ਲਾਖੇ। ਹਾਂਜੀ, ਲਾਖੇ ਡਾਕਟਰ ਸਾਹਿਬ ਕਹਿੰਦਾ ਮੇਰੇ ਨੇ ਸ਼ੌਂਕੀ ਕਾ ਕਹਿ ਰਹੇ ਨੇ, ਕਿਸੇ ਕਹਿੰਦੇ ਨੇ ਮੇਰੇ ਨੇ, ਯੇ ਕਹਿਣਾ ਦੁਰਸਤ ਹੋਗਾ, ਯੇ ਦੁਰਸਤ ਹੋਗਾ ਕਿ ਜੀ ਯੇ ਕਹਿਣਾ ਕਿ ਯੇ ਦੋਨੋਂ ਕੇ ਕਰਕੇ ਹੈ, ਘਰ ਕੇ ਹੈ ਦੋਨੋਂ। ਹਾਂਜੀ, ਖੁਦ ਕੋਈ ਕਹਿ ਰਿਹਾ ਮੇਰੇ ਨੇ ਕੁਦਰ, ਲੇਕਿਨ ਮੈਂ ਸਾਬਤ ਕੀਤਾ ਕਿ ਲਾਖੇ ਕਿਸ ਕੇ ਹੈ, ਕਿਸ ਨੇ ਬਣਾਏ ਹਨ, ਮੈਂ ਸਾਬਤ ਕਰ ਦਿਆ। ਮੈਂ 2008 ਤੋਂ ਲੈ ਕੇ 2020 ਤੱਕ ਮੈਨੂੰ ਜਿੱਤਿਆ ਹੀ ਕੋਈ ਨਹੀਂ, ਜਿੱਤਿਆ ਹੀ ਕੋਈ ਨਹੀਂ। ਹਾਂਜੀ, ਮਾਸ਼ਾਅੱਲਾ, ਮਸਾਂ ਬਾਜ਼ੀਆਂ ਮੈਂ ਸਾਰਿਆਂ ਨਾਲ ਖੇਡੀਆਂ। ਯਾਨੀ ਕਿ ਤੁਹਾਡਾ ਕਹਿਣ ਦਾ ਮਕਸਦ ਲੱਖ ਜਿੱਥੋਂ ਵੀ ਆਏ, ਹਾਂਜੀ ਜਿਵੇਂ ਵੀ ਆਏ, ਲੇਕਿਨ ਤੁਸੀਂ ਇਹਨਾਂ ਨੂੰ ਅੱਛੇ, ਕੋਈ ਕਹਿ ਰਿਹਾ ਮੇਰੇ ਪੁਰਾਣੇ ਨੇ, ਕੋਈ ਕਹਿ ਰਿਹਾ ਮੇਰੇ ਪੁਰਾਣੇ, ਲੇਕਿਨ ਇਸ ਵਾਰੀ ਮੈਂ ਸਾਬਤ ਕਰ ਦਿੱਤਾ। ਮੈਨੂੰ ਇਹ ਸ਼ੌਂਕ ਸੀ ਜ਼ਿਲ੍ਹਾ ਨਿਕਾਲਾ ਕਿ ਮੈਂ ਲੱਖ ਕਬੂਤਰ ਸੱਤੇ ਉਡਾਕਾਂ, ਇਹ ਮੇਰੇ ਨਾਲ ਉੱਡਣ, ਨਾਲ ਮੈਂ ਵਿਖਾਵਾਂ ਕਿ ਲੱਖ ਕਿਸ ਕਰਕੇ ਚੰਗੇ, ਉਹ ਮੈਂ ਸਾਬਤ ਕਰ ਦਿੱਤਾ। ਸਹੀ, ਜ਼ਿਲ੍ਹਾ ਨਿਕਾਲੇ ਉਹ ਬਲੋ ਬਲੀ ਦੌਰੇ ਕੋਈ ਸਾਰ ਹਰ ਬੰਦੇ ਦੇ ਹੀ ਚੰਗੇ ਨੇ, ਲੇਕਿਨ ਮੈਂ ਸਿਰਫ ਲੱਖਿਆਂ ਦੀ ਬਰੀਡ ਕਹਿ ਰਿਹਾ। ਯਾਨੀ ਕਿ ਤੁਸੀਂ ਉਹ ਸਿਰਫ ਲੱਖ ਉਡਾਏ, ਲੱਖ ਉਡਾਇਆ ਸੀ। ਸਹੀ, ਕੋਈ ਇਹ ਤੋਂ ਮਸਲਾ ਕਿ ਸਾਰੇ ਉਡਾਉਂਦੇ ਨੇ, ਕੋਈ ਕਿਸੇ ਦੇ ਘਰ ਦਾ ਉਡਾਉਂਦਾ, ਕੋਈ ਕਿਸੇ ਦੇ ਘਰ ਦਾ ਉਡਾ ਕੇ ਕਹਿੰਦਾ ਕਿ ਮੇਰੇ ਲੱਖ ਹੀ ਉੱਡਦੇ, ਲੇਕਿਨ ਮੈਂ ਸਾਬਤ ਕੀਤਾ ਕਿ ਮੈਂ 7 ਲੱਖੇ ਪਾ ਕੇ ਔਰ ਚੈਂਪੀਅਨ ਬਣ ਕੇ ਦਿਖਾਇਆ। ਅੱਛਾ ਰਾਏ ਸਾਹਿਬ, ਮੈਨੂੰ ਨਾ ਤੁਹਾਡੀਆਂ ਗੱਲਾਂ ਤੋਂ ਇੱਕ ਗੱਲ ਲੱਗੀ ਹੈ ਕਿ ਤੁਸੀਂ ਜਿਹੜੀ ਗੱਲ ਪਿੱਛੇ ਪੈ ਜਾਂਦੇ ਹੋ, ਇੱਕ ਟਾਰਗੇਟ ਤੁਸੀਂ ਬਣਾਉਂਦੇ ਹੋ, ਮੈਂ ਟਾਰਗੇਟ ਉਹਨੂੰ ਤੁਸੀਂ ਅਚੀਵ ਜ਼ਰੂਰ ਕਰਦੇ ਹੋ, ਮੈਂ ਉਹਨੂੰ ਦਿਖਾਉਂ ਉਹਨੂੰ ਚਿਹਰਾ ਸਾਹਮਣੇ। ਹਾਂਜੀ, ਜੋ ਮੈਂ ਜ਼ਿਹਨ ਬਿਠਾ ਕੇ ਉਹ ਮੈਂ ਦਿਖਾਉਣਾ, ਸਾਬਤ ਕਰਨਾ, ਮੇਰਾ ਇਹ ਅਸੂਲ ਹੈ, ਕਿਹੜਾ ਮੈਂ ਕੰਮ ਜ਼ਿਹਨ ਪਾ ਲੈਣਾ ਨਾ ਵੀ ਇਹਨਾਂ ਨੂੰ ਵਿਖਾਉਣਾ ਕਿ ਕਿਹਦੇ ਚੰਗੇ ਨੂੰ ਮੈਂ ਸਾਬਤ ਕਰ ਦੇਣਾ ਜੀ। ਦੋਸਤੋ ਇਹ ਹੀ ਬਾਤ ਹੁੰਦੀ ਹੈ ਕਿ ਅਸਲ ਚੀਜ਼ 18 'ਚ ਵੀ ਮੈਂ ਜਿੱਤਿਆ, 19 'ਚ ਵੀ ਜਿੱਤਿਆ, 20 'ਚ ਵੀ ਮੈਂ ਲੱਖਾਂ ਚੈਂਪੀਅਨ ਬਣੇ, ਮਾਸ਼ਾਅੱਲਾ। ਇਹ ਹੁਣ 18-19 ਇਹ ਸਾਰੇ ਇਲਾਕਿਆਂ ਦੇ ਵਿੱਚ ਸੀ, ਚੈਂਪੀਅਨਸ਼ਿਪ ਉੱਡੀ ਹੈ 10 ਛੱਤਾਂ ਦੀ, ਸਾਰੇ ਹਰ ਸਾਲ ਉੱਡੀ, ਜੋ ਸ਼ਿਕਾਰੀ ਨਹੀਂ ਸੀ ਨਾ 10 ਛੱਤਾਂ ਮੇਰੇ ਸਵਾਲ ਨੇ ਚੈਂਪੀਅਨਸ਼ਿਪ ਉਡਾਈ। ਅੱਛਾ, ਉਹਦੇ ਡਾਕਟਰ ਸਾਹਿਬ ਸੀ, ਰਾਜ ਸ਼ੌਂਕਤ ਵੀ ਸੀ, ਜੋ ਸਾਡੇ ਜ਼ਿਲ੍ਹਾ ਨਿਕਾਣੇ ਕੇ ਉਸਤਾਦ ਚੈਂਪੀਅਨ ਸੀ ਨਾ, ਉਹ ਮਸਲਨ ਹੈਨ ਸੀ, ਉਹ ਸਭ ਅਸਾਂ ਉਡਾਏ ਨੇ, ਉਹਨਾਂ 'ਚ ਵੀ 3 ਛੱਤਾਂ ਸਾਡੀਆਂ ਫਿਰ ਵੀ ਨਾ ਆਉਂਦੀਆਂ ਹਨ। ਸਹੀ, ਅਗਰ ਮੈਂ ਦੂਸਰੇ ਦੇ ਇੱਕ ਆਪੇ 'ਚ ਮੈਂ ਦੂਸਰੇ ਦੇ ਚੈਂਪੀਅਨ ਆਇਆ, ਇੱਕ 'ਚ ਮੈਂ ਤੀਸਰੇ ਦਾ ਆਇਆ, ਇੱਕ 'ਚ ਮੈਂ ਪਹਿਲੇ ਦਾ ਆਇਆ ਚੈਂਪੀਅਨਸ਼ਿਪ। ਚਲੋ ਉਸਮਾਨ ਭਾਈ, ਜਿਹੜਾ ਉਸਤਾਦ ਰਾਏ ਸ਼ੌਂਕਤ ਸਾਹਿਬ ਮਰਹੂਮ ਹੈ, ਉਨਕੀ ਛੱਤ ਕਰ, ਇਹ ਦੋਸਤੋ ਜੋ ਸਾਹਮਣੇ ਕੇਜਿਸ ਦੇ ਆਪਕੋ ਦਿਖਾਈ ਦੇ ਰਹੇ ਹੈ, ਇਹ ਜੀ ਉਸਤਾਦ ਰਾਏ ਸ਼ੌਂਕਤ ਸਾਹਿਬ ਕੇ ਇਹ ਵੀ ਛੱਤ ਨਹੀਂ ਬਣਾਉਣੇ ਲੱਗੇ, ਤੋ ਇਨਸ਼ਾਅੱਲਾ ਇਨਕੀ ਛੱਤ ਸੇ ਇਨਸ਼ਾਅੱਲਾ ਜਲਦ ਹੀ ਲਾਈਵ ਹੋਗੇ, ਕਿਉਂਕਿ ਇਹ ਛੱਤ ਨਿਆ ਸੈਟ ਬਣਾ ਰਹੇ ਹੈ। ਉਹਨੇ ਕਿਹਾ ਦੀਮ ਭਾਈ ਜਬ ਨਿਆ ਸੈਟ ਬਣਾਏਗੇ ਤੋ ਇਨਸ਼ਾਅੱਲਾ ਆਪਸੇ ਹੀ ਦਾਵਤ ਕਰਵਾਏਗਾ, ਆਪਸੇ ਇਫਤਤਾਹ ਕਰਵਾਏਗਾ। ਤੋ ਇਹ ਛੱਤ ਹੈ ਦੋਸਤੋ ਰਾਏ ਸ਼ੌਂਕਤ ਸਾਹਿਬ ਮਰਹੂਮ ਹੈ, ਲੈ ਜਿਹੜਾ ਹੈ ਪੂਰੇ ਦੁਨੀਆ ਮੇਂ ਨਾਮ ਹੈ ਇਨਕਾ ਲੱਖੋਂ ਕੇ। ਤੋ ਦੋਸਤੋ ਉਸਮਾਨ ਭਾਈ ਜਰਾ ਇੱਧਰ ਕਰੇ, ਮੈਂ ਆਪਕੋ ਇੱਕ ਬਹੁਤ ਹੀ ਬੜੀ ਬਾਤ ਬਤਾਨੇ ਲਗਾ ਹੂੰ ਕਿ ਇਹ ਇੱਕ ਛੋਟਾ ਸਾ ਗਾਓ ਹੈ, ਅਭੀ ਛੱਤ ਕੇ ਉੱਪਰ ਜਾ ਕੇ ਨਾ ਆਪਕੋ ਦਿਖਾਏਂਗੇ, ਇਹ ਛੱਤ ਦਿਖਾਏਂਗੇ ਅਭੀ। ਇਹ ਮੇਰਾ ਖਿਆਲ ਹੈ ਕਿ ਤਕਰੀਬਨ ਮੇਰਾ ਖਿਆਲ ਇੱਕ ਮਰੱਬੇ ਮੇਂ ਵੀ ਨਹੀਂ ਹੋਗਾ, ਉਸੇ ਵੀ ਛੋਟਾ ਗਾਓ ਹੈ, ਲੇਕਿਨ ਇਸ ਗਾਓ ਕਾ ਲਾਡੂਆਨਾ ਜ਼ਿਲ੍ਹਾ ਨਨਕਾਣਾ ਕਾ ਪੂਰੀ ਦੁਨੀਆ ਮੇਂ ਨਾਮ ਹੈ। ਸੁਣੀ ਲਿਆ ਆਪਣੇ ਕਿ ਪੀਰ ਫਵਾਦ ਸਾਹਿਬ ਜੈਸੇ ਨਾਮ ਔਰ ਜੈਸਾ ਦੇਖਿਆ ਜਾਂਦਾ ਨਾਨਕ ਕਹਿਣੀ ਸਾਹਿਬ, ਉਨਕੇ ਪਾਸ ਵੀ ਲੱਖ ਉੜੇ ਹੈ, ਮੁੱਲਾ ਤਾਰਾਂ ਵਾਲੇ ਬੇਸ਼ੁਮਾਰ ਛੱਤੇ ਹੈ, ਮਤ ਮਾਰੇ ਵੀ ਲੈ ਕੇ ਮੁੱਲਾਂ ਕੋ ਫਰੀ ਦੀ। ਅੱਛਾ, ਇਹ ਦੇਖੇ ਦੋਸਤੋ ਇਹ ਪਰਿੰਦੇ ਹੈ ਕਿ ਜੋ ਆਪਣਾ ਲੋਹਾ ਬਣਾ, ਇੱਕ ਛੋਟਾ ਸਾ ਗਾਵਾ, ਚਲੋ ਲਾਲਾ ਜੋ ਲਾਲਾ ਮੂਸਾ ਤੇ ਸ਼ੇਖ ਸਮਾਨ ਹੈ ਉਹਦੀ ਛੱਤ ਉੜਦੇ ਪਏ। ਅੱਛਾ, ਮਾਸ਼ਾਅੱਲਾ,
कोई ऐसी छत नहीं कि जेलां दे किले मेरे को कबूतर ना आंदा सही मां सारी छतां दे उड़ जांदा सही ए उस्ताद जी चले ऊपर असल में सूरज भी गुरूब होने वाला है ये दोस्तों सेटअप है ऊपर अभी दिखाने लगे छोटा सा गांव है और लेकिन ये मेरा ख्याल है कि किला है लाख कबूतरों का उस्मान भैया आ गए ये दोस्तों छते हैं उस्मान भाई इधर इधर करें एक छोटा सा गांव है लाडू आना चला जाओ ऊपर दो तीन दिन मार पुत्र है अच्छा दोस्तों मैं आपको बताना चाहूँगा कि ये वो इलाका है जो आपने मैंने पहले भी बता दिया है कि लेकिन ये लोग जो है ना यहाँ से इसको अपना कारोबार भी चला रहे हैं इनसे लाखे जो हैं लेकिन देते ये अच्छे हैं पूरे पाकिस्तान में अगर लाखे जा रहे हैं अपना नाम करें तो इन्हीं किसी न किसी घर से उनका जो तल्लक है ना वो लड्डू आना चाहिए अभी दोस्तों मैं आपको कबूतर चैंपियन दिखाने लगा हूँ और देखिए माशाल्लाह सारे के सारे लाखे हैं एक कबूतर है सिर्फ वो भी लाखे है वो भी लाखों का ये दोस्तों चैंपियन कबूतर है माशाल्लाह नयाब लाखे बाजी वाले ना सत्ते काट दिया आप बाजी वाले जरा सत्त कढ़ो हमारा फिर ये दोस्तों लाखे कबूतर है ये ही चंद कबूतर हैं जो तैयारी में आए हैं इनके ये जी साध हाजी बग्गा साहब की छत है ये जी हाजी बग्गा साहब हाजी फरमान और बग्गा साहब जो के उस्ताद राजा काका साहब राजा इफ्तखार काका साहब आप जेलम उनके शागिर्द हैं जी हाजी बग्गा साहब बहुत ही अच्छे परिंदे इनके भी पास है इनके भी बच्चे जो हैं वो अदरान कैदी के पास बड़ी अच्छी परफॉर्मेंस की है अच्छा ये वाले परिंदे ये सारे बाजी वाले ये दोस्तों ये सात छः परिंदे हैं टोटल सातवां ये आ गए माशाल्लाह ये जी सात परिंदे हैं ये वाले वो परिंदे हैं जिन्होंने अपना जेठ में पूरा लोहा बनाया पहले दिन के भी कप विन किए हैं दूसरे दिन जो के भी किए हैं चार दिन के भी किए हैं तीन दिन के भी बीच सन माशाल्लाह एक दिन तीन दिन चार दिन और पांच दिन दिन कराना बाजियां थी पांच दिन मजो चार दिन दी पारक सारे कर दे एक अद्धा कबूतर फड़ो हम तो फड़ो साढ़े तो ज़्यादा डरने लगे कबूतर अच्छा सा जी दो मैं कबूतर बाजी तो थोड़ा उस्ताद ने थोड़ा किया सामने करो जरा इधर देखो सा जी गल है कि मैं संग उस्ताद की पग मैनू मिल गई जी अच्छा लोगों ने मतलब दवाई शवाई देनी हो कि मैं खुद बना के देना अच्छा। लेकिन अपना कबूतर मैं अपने उस्ताद को ही दवाई ला रही अच्छा अपने कबूतर उस्ताद वास्ते ਸਾਦ ਕੋਲ ਜਾ ਕੇ ਲਿਆ ਕੇ ਦਵਾਈ ਦੇਣੀ ਸਹੀ ਤਾਂ ਤੋਂ ਬਗੈਰ ਮਤਲਬ ਮੈਂ ਕੋਈ ਕੰਮ ਨਹੀਂ ਕਰਦਾ ਸਹੀ ਉਸਤਾਦ ਨੂੰ ਇੱਥੇ ਆ ਕੇ ਮਿਹਨਤ ਵੀ ਕਰਦੇ ਹੁੰਦੇ ਨੇ ਕਿ ਨਹੀਂ ਉਸਤਾਦ ਮਿਹਨਤ ਕਰਾਈ ਕਦੀ ਨਹੀਂ ਤੇ ਉਹ ਮਸ਼ਵਰਾ ਕਰ ਲਈਦਾ ਉਸਤਾਦ ਨੂੰ ਅੱਜ ਤੈਨੂੰ ਕੋਈ ਉਤਰਾ ਕੋਈ ਨਹੀਂ ਬਿਠਾਇਆ ਮਤਲਬ ਕਿ ਉਹਨੂੰ ਮਿਹਨਤ ਬਸ ਆਰਾਮ ਨਾਲ ਬਿਨਾਂ ਕੇ ਬੈਠੇ ਰਹਿ ਕੇ ਮਿਹਨਤ ਯਾਨੀ ਕਿ ਜਿਹੜੀ ਚੀਜ਼ ਦੀ ਜ਼ਰੂਰਤ ਪਈ ਉਹ ਪੁੱਛ ਲਈ ਹੈ ਮਸ਼ਵਰਾ ਤਾਂ ਜ਼ਰੂਰੀ ਹੈ ਹਾਂਜੀ ਤੇ ਲੇਕਿਨ ਉਹਨਾਂ ਕੋਲ ਮਿਹਨਤ ਨਹੀਂ ਕਰਾਈ ਦੀ ਉਸਤਾਦ ਸਾਡਾ ਤੁਸੀਂ ਹਾਂ ਮਚਵਾਨ ਗਰੁੱਪ ਦੇ ਚ ਗਏ ਹੋ ਪਾਕਿਸਤਾਨ 'ਚ ਬੜੇ ਬੜੇ ਨਾਂ ਸਨ ਗਰੁੱਪਾਂ ਦੇ ਹਾਂਜੀ ਬੜੇ ਬੜੇ ਨਾਮ ਨੇ ਜੀ ਅਤੇ ਉਹਨਾਂ 'ਚ ਕਿਉਂ ਨਹੀਂ ਤੁਸੀਂ ਗਏ ਇਹਨਾਂ 'ਚ ਕੀ ਤੁਸੀਂ ਤੁਹਾਡਾ ਗਏ ਸਰ ਕਿਹੜਾ ਸਾਡਾ ਉਸਤਾਦ ਹੈ ਨਾ ਬਹੁਤ ਸਾਦਾ ਉਸਤਾਦ ਨਾ ਉਹਨੂੰ ਕੋਈ ਲਾਲਚ ਸਾਡੇ ਦਾ ਨਾ ਕਦੀ ਕੋਈ ਚੀਜ਼ ਲੈਂਦਾ ਲੇਕਿਨ ਕਿਹੜੇ ਬੜੇ ਬੜੇ ਵੱਡੇ ਉਸਤਾਦ ਨੇ ਨਾ ਮੈਂ ਸਾਰਿਆਂ ਨਾਲ ਤੁਰ ਕੇ ਵੇਖਿਆ ਮੈਂ ਸਾਰਿਆਂ ਕੋਲ ਗਿਆ ਹੋਇਆ ਅੱਛਾ ਲੇਕਿਨ ਮਜ਼ਾ ਦੀ ਲੇਕਿਨ ਮੈਂ ਨਾ ਦਵਾਈ ਲਈ ਦਾ ਕਿ ਵੈਸੇ ਚੈੱਕ ਕਰਦਾ ਉੱਥੇ ਉਸਤਾਦ ਦੀ ਸਕਿਲਤ ਜਦੋਂ ਹੋਣਾ ਸੀ ਨਾ ਉਦੋਂ ਮੈਂ ਚੈੱਕ ਕਰਦਾ ਨਹੀਂ ਅੱਛੀ ਗੱਲ ਕਹਿੰਦੇ ਉਸਤਾਦ ਪੁੰਨ ਕੇ ਫੜਨਾ ਚਾਹੀਦਾ ਹਾਂਜੀ ਸਹੀ ਅੱਛਾ ਜ਼ਿੰਦਗੀ 'ਚ ਤੁਸੀਂ ਬਾਜ਼ੀਆਂ ਬੜੀਆਂ ਉਡਾਈਆਂ ਬਹੁਤ ਬਾਜ਼ੀਆਂ ਉਡਾਈਆਂ ਪਹਿਲੀ ਬਾਜ਼ੀ ਜਿਹੜੀ ਉਡਾਈ ਸੀ ਹਾਂਜੀ ਉਹ ਕਿਹੜਾ ਪਲੇਅਰ ਸੀ ਤੁਹਾਨੂੰ ਅੱਜ ਵੀ ਯਾਦ ਹੋਣਾ ਮੈਂ ਆਪਣੇ ਨਾ ਗਾਉਂ ਦੇ ਵਿੱਚ ਕਿੰਨੇ ਸ਼ੌਕੀਨ ਰਾਤ ਨੇ ਨਾ ਸ਼ੌਕੇ ਦੇ ਸ਼ਕੀਰ ਦੇ ਅੱਛਾ
ਹੋਰ ਕਿਸੇ ਦੇ ਸ਼ਕੀਰਦ ਸਾਰਿਆਂ ਨਾਲ ਬਾਜ਼ੀ ਲਾਈ ਸਣੇ ਸ਼ੌਂਕੇ ਦੇ ਸ਼ਕੀਰਦਾਂ ਨਾਲ ਵੀ ਲਾਈ ਮਤਲਬ ਕੋਈ ਐਸੇ ਸਾਡੇ ਜ਼ਿਲ੍ਹਾ ਨਨਕਾਣਾ ਦਾ ਸ਼ੌਕੀਨ ਨਹੀਂ ਜਿਹਨੇ ਮੇਰੇ ਨਾਲ ਬਾਜ਼ੀ ਨਾ ਲਾਈ ਇਹ ਸਾਰੇ ਮੇਰੇ ਕੋਲ ਮਤਲਬ ਕੋਈ 3 ਦਫ਼ਾ ਰਿਹਾ ਕੋਈ 4 ਦਫ਼ਾ ਇੱਕ ਵਾਰੀ ਸਾਰਿਆਂ ਨੇ ਮਜ਼ਾ ਲਿਆ ਮੇਰੇ ਨਾਲ ਬਾਜ਼ੀ ਲਾ ਸਣੇ ਡਾਕਟਰ ਸਾਹਿਬ ਵੀ ਮੇਰੇ ਨਾਲ ਬਾਜ਼ੀ ਖੇਡੇ ਡਾਕਟਰ ਸਾਹਿਬ ਨੇ ਬਾਜ਼ੀ 3 ਸਾਲ ਦੀ ਬਾਜ਼ੀ ਸੀ 2 ਸਾਲ ਹਾਰ ਗਿਆ ਸੀ 3 ਸਾਲ ਮੇਰੇ ਨਾਲ ਨਹੀਂ ਸੀ ਲਾਈ ਡਾਕਟਰ ਸਾਹਿਬ ਨੇ ਸਹੀ ਠੀਕ ਹੋ ਗਿਆ ਇਹ 200 ਵੀ ਇਹ ਲਾਖਾ ਕਬੂਤਰ ਹੈ ਅੱਛਾ ਉਹ ਜਿਹੜੇ ਕਿ ਚੈਂਪੀਅਨ ਕਬੂਤਰ ਹੈ ਨਾ 200 ਇਸ ਕਬੂਤਰ ਕਾ ਅਭੀ ਰੋਸ਼ਨੀ ਕਮ ਹੋਣ ਜਾ ਰਹੀ ਹੈ ਤੋ ਇਸ ਕਬੂਤਰ ਕਾ ਇਹ ਜੀ ਚਿੜਾ ਕਬੂਤਰ ਹੈ ਜਿਸ ਕਾ ਮੈਂ ਉੱਪਰ ਕਰ ਲੈਣਾ ਮੇਰੀ ਸ਼ਕਲ ਆਣੇ ਲਈ ਇਹ ਅੱਜ ਤੋਂ ਸ਼ੋਨੀ ਇਹ ਤਕਰੀਬਨ 15 ਤੋਂ 2015 ਤੋਂ ਸ਼ੋ ਇਹ 200 2015 ਸੇ ਇਹ ਕਬੂਤਰ ਮਸ਼ਹੂਰ ਹੈ ਇਨਕੇ ਪਾਸ ਇਨਕੇ ਹਰੀਫੋਂ ਨੇ ਮੈਨੂੰ ਬਤਾਈ ਇਹ ਤੋ ਅਭੀ ਮੇਰੇ ਸਾਥ ਬਾਤ ਹੋ ਰਹੀ ਹੈ ਲੇਕਿਨ ਇਨਕੇ ਹਰੀਫੋਂ ਨੇ ਬਤਾਇਆ ਕਿ ਇਹ ਵਾਲਾ ਕਬੂਤਰ ਜੋ ਹੈ ਇਨਕਾ ਇੱਕ ਐਸਾ ਕਬੂਤਰ ਹੈ ਕਿ ਤੂਫਾਨ ਮੇਂ ਵੀ ਘਰ ਆ ਜਾਤਾ ਹੈ ਔਰ ਇਸਕੀ ਸਾਰੀ ਪਰਵਾਜ਼ੇ ਸਾਰੀ ਸ਼ਾਮ 2 ਵਾਰ ਤੂਫਾਨ ਆ ਗਿਆ ਜਿਹੜੇ ਪਿਛਲੇ ਸੀਜ਼ਨ ਵੀ 2 ਵਾਰ ਤੂਫਾਨ ਆ ਗਿਆ ਬਤਾਣਾ ਇਹ ਕਿ 2019 ਮੇਂ ਵੀ ਤੂਫਾਨ ਪੜਾ ਥਾ ਜੇੜ ਮੇਂ 2 ਵਾਰ ਹੀ ਪਿਆ 2 ਵਾਰੀ 2 ਮਰਤਬਾ ਪੜਾ ਹੈ ਹੈਲੋ 2 ਵਾਰ ਵਾਲੇਕਮ ਔਰ 2 ਹੀ ਮਰਤਬਾ ਇਸਨੇ ਅਬ ਇਸਨੇ ਜੀ ਇਸਕਾ ਸਾਹਮਣਾ ਕੀਆ 200 ਕਬੂਤਰ ਚੈੱਕ ਕਰੇ ਇਸਕੀ ਫਿਟਨੈਸ ਚੈੱਕ ਕਰੇ ਕਬੂਤਰ ਕਾ ਮੈਂ ਕਹਤਾ ਹੂੰ ਸਕਰੀਨਸ਼ਾਟ ਲੈ ਲੇ ਇਹ ਵੀ 200 7-7 ਵਜੇ ਕੇ ਬਾਅਦ ਬੈਠਤਾ ਰਹਾ ਜੇਠ ਮੇਂ ਮੈਂ ਸਮਝਦਾ ਕਿ ਪੰਜਾਬ ਕਾ ਸਭ ਸੇ ਵਿਨਰ ਕਬੂਤਰ ਹੈ 46-47 ਚ ਬੈਠਾ ਉੱਤੇ ਵੀ 4.5-5 ਤੋਂ ਘੱਟ ਨਹੀਂ ਪੈਂਦਾ 11 ਚ ਵੀ ਇੱਥੇ ਹੀ ਪੈਂਦਾ ਅੱਛਾ 46-47 ਡਮਰੇ ਚ ਹੁਣ ਵਾਲੀ 46 ਪਿਛਲੇ ਵੀ 46-47 ਇੱਥੇ ਹੀ ਪੈਂਦਾ ਰਿਹਾ 6 ਦੇ ਲੰਗਰ 4 ਬਸ ਅਗਰ 4-5 ਵਜੇ ਪਿੱਛੇ ਹੀ ਨਹੀਂ ਬਹਿਣਾ ਹੁੰਦਾ ਪਰ ਕੱਲਾ ਹੋਵੇ ਭਾਵੇਂ ਨਾਲ ਕਬੂਤਰ ਹੋਵੇ ਇਹ 200 ਕਬੂਤਰ ਹੈ ਇਸਕਾ ਸਕਰੀਨਸ਼ਾਟ ਜ਼ਰੂਰ ਲੈ ਇਸਕੀ ਮੈਂ ਆਪਕੋ ਅਕਲ ਇਸਕੀ ਅਭੀ ਮੈਂ ਆਈਜ਼ ਕਾ ਆਪਕੋ ਸ਼ੋਅ ਕਰਵਾਉਣੇ ਲਗਾ ਹੂੰ ये 200 ये वो कबूतर है जिसकी फाइनल फिर 7:30 बजे की है शाम 7:30 पहली बाजी में जब अंधेरी चल रही थी मेरा ख्याल है ये कबूतर विनर भी आया टूर्नामेंट किसी में विनर नहीं आया मैं 6:37 पे बैठा था 200 पहली फिरत में बैठा 6:10 पे दूसरी में 6:38 पे सही ये 200 इसका पार चेक करिए ये आखिरी 3 कनिया बिल्कुल बराबर है बहुत ही नजाब परिंदा 200 ये भी 200 ये वही इलाके हैं जो मैं आपको बता रहा था कि ये नीचे से गोश्त नहीं बनाएंगे अच्छे कबूतर की इनकी निशानी है और ये 200 इसके पंजे हैं इसकी आइज़ का मैं 200 एक मरतबा फिर आपको शौक करवाने लगा ताकि जो नए दोस्त मेरे साथ देख रहे हैं उनको इस शौक हो सके ये 200 लाख हैं जी लाडवाना ऑफ ज़िला ननकाना साहब के ये लाख कबूतर हैं और ये पंजाब चैम्पियन हुए हैं माशाल्लाह पूरे पंजाब में मिनी पंजाब कप था जिसमें तकरीबन 9 से 10 अजला शामिल थे विन किया इन कबूतरों ने माशाल्लाह सबसे बहुत ही अच्छी परफॉर्मेंस दिखाई है अच्छा ये वाला गोल्डन कबूतर पकड़ेगा अच्छा जी ये 200 आपको हैरानगी वाली बात बताऊं कि ये भी कबूतर लाखों में से है क्या इसका भाई है अच्छा ये एक ही जोड़ी में से है नहीं और बड़ा है छोटा अच्छा ये 200 ये लाखे ब्रीड है ये भी लेकिन कलर इसने चेंज कर दिया है हाँ ये 200 बहुत ही कमाल का है ये अभी इनके पास लाखा कबूतर है ये इसका भाई है जितने दोस्त जी सलाम कह रहे हो जितने दोस्त वीडियो पसंद कर रहे मैं जी उनका शुक्रिया अदा करता हूँ और वालेकुम सलाम कहता हूँ ये 200 ये परिंदा है ये भी दिखाएं ये 200 दोनों भाई हैं ये बड़ा है और ये छोटा है ये पहली झोली से है और ये दूसरी से है इन 3 साल उठ जाएंगे ये पहले साल का ये पहले साल में है हाँ जी और ये 3 साल में है ये देखिए 200 क्या कमाल का रिजल्ट है अभी ये पकड़ी है ये 200 इसके पार है और ये इसका कलर और इसके पंजे
ये 280 का भाई, ये पहले सीजन में उड़ा है, ये स्टैम्प इसको लगी हुई है। ये स्टैम्प इसको लगी हुई है। अच्छा उस्ताद जी, कुछ नेरे दे विच भी लगे नहीं परिंदे? ए सारे या नेरे ए छे बैठा 7 बजे के 38 मिनट ते 7 बजे के 38 मिनट ते बैठा ऐसे जहां दो बारी बैठा 7 बार। माशाल्लाह कमाल दा कर। दूसरी फिरा ते बैठा 7 38 ते तीसरी फिरा ते जे बैठा 7 बजे के खर 12 मिनट ते थोड़ा हां जरा दूसरा ये दोस्तों, ये वही लाखे कबूतर है जिनका रिजल्ट मैं आपको बता रहा हूँ कि ये पूरी दुनिया में ये अपना लाखे जो है लाडू आने वाले पूरी दुनिया में अपना लोहा बनवा रहे हैं। बार बड़े गए ने मेरे कबूतर, पैसे खरीद लेके गए। अच्छा बखी साहब इधर करें जरा। ये दोस्तों एक कबूतर परवीर का बहुत ही बड़ा नाम है। हां जी प्रोफेसर फीत लेके गए, अली साहब लेके गए उन्होंने। बखीत अल मिर्सी साहब माशाल्लाह वो लेके गए, अली साहब राजा काका साहब सिर्फ दो, ये तीनों आए ने बारी बारी ना मेरे को। अच्छा राजा साहब ते प्रोफेसर आए ने ਪਹਿਲਾਂ ਨੇ ਅਲੀ ਨੂੰ ਗੱਲਿਆ ਦੇ ਨਾਲ ਹੋਰ ਸੀ ਮੈਂ ਉਹ ਤਕਰੀਬਨ ਮੇਰੇ ਕੋਲ 35-40 ਕਬੂਤਰ ਲੈ ਕੇ ਗਏ ਨੇ। ਅੱਛਾ ਮਾਸ਼ਾਅੱਲਾਹ 20 ਰਾਤ ਤੋਂ ਪਰ ਵੱਡੇ ਗਏ ਸੀ, 10 ਰਾਤ ਤੋਂ ਛੋਟੇ ਬੱਚੇ ਗਏ ਸੀ। ਕੀ ਬਾਤ ਹੈ ਮਾਸ਼ਾਅੱਲਾਹ ਦੋਸਤੋ, ਕੀ ਬਾਤ ਹੈ। ਰਿਜ਼ਲਟ ਦੇਖ ਲਿਆ ਆਪਕਾ, ਇਹ ਅਗਰ ਲੈਣੇ ਹੋ ਕਿਸੇ ਨੇ ਤੋ ਜਨਾਬ ਲਾਡੂਆਨ ਆ ਜਾਏ, ਰਾਵਨ ਸ਼ਾਹ ਸਾਹਿਬ ਕੋ ਪੁੱਛੇ ਤੋ ਜਨਾਬ ਆਪਕੋ ਮਿਲ ਲੇਗੇ। ये दोस्तों पंजाब चैंपियन है। यही दोस्तों मैं कर करके बताता होता हूँ, हमेशा ही बता रहा हूँ कि जो रिजल्ट होता है ना वो कुछ करके दिखाने वाला होता है। अभी 15 का उड़न लगा तो। अच्छा 15 साल माशाल्लाह। ये इसके पंजे देखिए, सारे जितने भी परिंदे देख रहा हूँ सबके जामन पंजे हैं, खुश्क पंजे हैं। ਐਂ ਕਿਉਂਕਿ ਬਾਜ਼ੀਆਂ ਵੀ ਸਨ ਤੁਹਾਡੀਆਂ ਕਿਸੇ ਨੇ? ਮੈਂ 4 ਘਰਾਂ ਨਾਲ ਬਾਜ਼ੀ ਸੀ। 4 ਘਰਾਂ ਨਾਲ ਬਾਜ਼ੀ ਸੀ, ਕਿਹੜੇ ਕਿਹੜੇ ਘਰ ਨੇ? ਹਾਜੀ ਬੱਗਾ, ਹਾਜੀ ਫਰਮਾਨ ਬੱਗਾ ਸਾਹਿਬ। ਹਾਂਜੀ ਅੱਛਾ, ਇਹ ਅਰਸ਼ਦ ਮਲਾਂਗੇ ਜੀ ਸਾਹਮਣੇ ਆਇਆ ਗਾਉਣ। ਅੱਛਾ ਉਦੋਂ 2 ਸ਼ੇਖੂ ਬੁਰੇ ਸੀ? 2 ਸ਼ੇਖੂ ਬੁਰੇ ਸਨ। ਹਾਂਜੀ ਮਾਸ਼ਾਅੱਲਾ ਅੱਛਾ ਸ਼ੌਕ ਹੋਇਆ। ਹਾਂ ਚਾਹਵਾਂ ਨੂੰ ਬੇਨਤੀ ਕੀਤਾ। ਸਹੀ ਜੀ, ਅਤੇ ਤੁਹਾਨੂੰ ਸ਼ੌਕੀਨ ਕਿਵੇਂ ਲੱਗੇ ਜਿਨ੍ਹਾਂ ਦਾ ਤੁਹਾਡਾ ਸ਼ੌਕ ਹੋਇਆ? ਸਾਰੇ ਸ਼ੌਕੀਨ ਜੀ ਅੱਛੇ, ਬੰਦਾ ਆਪ ਅੱਛਾ ਹੋਵੇ ਤਾਂ ਸਾਰੇ ਹੀ ਅੱਛੇ ਨੇ ਜੀ। ਸਹੀ, ਅਗਰ ਆਪ ਬੰਦਾ ਚੰਗਾ ਨਾ ਹੋਵੇ ਤਾਂ ਫਿਰ ਸਾਰੇ ਨਹੀਂ ਚੰਗੇ ਨੇ? ਸਾਰੇ ਹੀ ਨਹੀਂ ਚੰਗੇ, ਬਹੁਤ ਬੜੀ ਅੱਛੀ ਗੱਲ ਹੈ। ਆਪ ਬੰਦਾ ਠੀਕ ਹੋਵੇ ਸਾਰੇ ਹੀ ਠੀਕ ਨੇ। ਅੱਛਾ ਤੁਹਾਡੇ ਵਿੱਚ ਫੇਵਰੇਟ ਕਬੂਤਰ ਤਾਂ ਉਹ ਹੀ ਹੋਣਾ ਜਿਹੜਾ ਬੈਠਾ 7 ਵਜੇ, ਚਿੜਾ ਕਬੂਤਰ। ਲੇਕਿਨ ਇੱਥੋਂ ਜਿਹੜਾ ਤੁਹਾਨੂੰ ਹੋਰ ਕਬੂਤਰ ਜਿਹੜਾ ਅੱਛਾ ਲੱਗਦਾ ਵੀ ਉਹ ਹੋਏਗਾ। ਇਹ ਮੈਂ ਆਹ ਪਰਿੰਦਾ ਨੂੰ ਦਿਖਾਇਆ। ਨਹੀਂ ਇਹ ਹੈ ਹੀ ਚਿੜਾ। ਅੱਛਾ ਇਹ ਜਿਹੜਾ ਕਬੂਤਰ ਨਵੇਂ ਸਾਲ ਆਇਆ ਹੈ, ਇਹ ਸਾਲ ਦਾ, ਇਹ ਪਹਿਲੇ ਸਾਲ ਦਾ ਸੀ, ਇਹ ਵੀ ਬੜਾ। ਇਹ ਵੀ 200 ਪਹਿਲੇ ਸਾਲ ਮੇਂ, ਪਹਿਲੇ ਸਾਲ ਮੇਂ। ਦੂਸਰੇ ਪੰਜੇ ਕਿਹੜੇ ਕਬੂਤਰ ਨੇ? ਉਹ 2-2 3-3 ਸਾਲ, 4-4 ਸਾਲ ਦੇ, ਕਈ 5 ਸਾਲ ਦੇ। अच्छा ਤੁਹਾਨੂੰ ਕੋਈ ਲੱਖਾਂ ਤੋਂ ਇਲਾਵਾ ਵੀ ਕਿਸੇ ਕਬੂਤਰਾਂ ਦਾ ਸ਼ੌਕ ਹੈ? ਹਾਂ ਸ਼ੌਕ ਹੈ। ਮੈਨੂੰ ਸਵਾਇਆ ਨਾ ਲੱਖ ਹੈ ਜਾਂ ਮੀਂਹ ਦੇ ਕੇ ਕਬੂਤਰਾਂ ਦਾ ਸ਼ੌਕ ਹੈ, ਹੋਰ ਕੋਈ ਕਬੂਤਰ ਮੈਨੂੰ ਪਸੰਦ ਨਹੀਂ। ਅੱਛਾ ਤੁਸੀਂ ਪਸੰਦ ਨਹੀਂ ਕਰਦੇ? ਨਹੀਂ ਮੈਂ ਨਹੀਂ ਪਸੰਦ। ਸਹੀ। ਅੱਛਾ ਤੁਸੀਂ ਜਿੱਥੇ ਨਸਲ ਬਣਾਈਏ ਕੀ ਸੋਚਦੇ ਤੁਸੀਂ, ਯਾਨੀ ਕਿ ਇਸ ਪਾਸੇ ਆਏ? ਕੋਈ ਹੁੰਦਾ ਨਾ ਕਿ ਬੰਦਾ ਯਾਰ ਕਹਿੰਦਾ ਕਿ ਯਾਰ ਆਪਣੇ ਕਿ ਨਾ ਹੋਣਾ ਚਾਹੀਦਾ ਹੈ ਕਬੂਤਰਬਾਜ਼ੀ ਸ਼ੌਕ ਦੇ ਨਾਲ ਤੁਸੀਂ ਤੁਹਾਡੇ ਪਿੰਡ ਦੇ ਨਾਲ ਨਾਲ ਛੱਤਾਂ ਨੇ ਤਕਰੀਬਨ ਮੇਰਾ ਖਿਆਲ ਕੋਈ
कुरान कसमां चाह के झूठिया कसम भी चाहते फिर भी कबूतर मैं फाड़ लेना। अच्छा क्या बात है दोस्तों, ये देखिए कि ये कितने नया परिंदे हैं कि कसम भी उठा लेते हैं फिर भी नाप लेंगे फिर मैं घर जाके, लेकिन ये कबूतर बरामद भी हो जाते हैं। बरामद भी हो जाते हैं, ये नहीं कि कबूतर वो ऐसे कसम दे दी तो कबूतर नहीं है उनके पास, लेकिन कबूतर भी निकल आता है। हाँ जी, तो ऐसे लोग नहीं खा लेते। चलो कोई नहीं, शौक अच्छा होना चाहिए, यही बात है कि शौक एक दूसरे के साथ मिल बैठ के करना चाहिए। ये नहीं होता कि कोई किसी के अच्छे चल रहे हैं, बखत नहीं लगा कबूतर ने नहीं बस ठीक है, सारे कुछ पहले ही बजता सी वे मुझे इन्हों का नाम बड़ा सुनया कि लाडूवाने के मंशा साहब ने बड़े यानी कि महंगे सेल करते हैं, तो जिन्होंने मुलाकात ही हो गई है सही। कितनी देर तो सेल कर रहे थे कबूतर? मैं 6-7 तो कर दिया 2007 तो कर लो 6 तो कर लो ठीक। असल में दोस्तों ये होता है कि ना कबूतर सेल करना भी चाहिए, ये कोई बात नहीं है। असल में सेल क्यों करना चाहिए, क्योंकि ये देखे ना रामन शाह साहब ने मेहनत की है, अगर मैं इनके पास आ गया हूँ तो मैं इनसे कहूँगा यार ये वाला परिंदा मुझे दे दो, तो इन्होंने ना नहीं करनी, मुझे पता है कि इन्होंने ना नहीं करनी, लेकिन ये होता है दिल में बद्दुआ क्योंकि ये बड़ी मेहनत के साथ परिंदे बनाए जाते हैं। तो मैं बात एक मिनट, ये होता है कि मेहनत के साथ बनाए होते हैं, फिर भाई यार जारी बात इनको दाना डालना है, इनकी केयर करनी है, इनको गर्मी धूप छाँव सारे टेम्परेचर देखने पड़ते हैं। ये नहीं होता कहीं शादी है तो बंदा एवं चला जाए, तब भी इनका ख्याल रखना होता है यार पीछे कबूतर हैं, यार कबूतरों को दाना किसने डालना है, तो मेहनत करनी पड़ती है सारा सारा। मेरा ख्याल है कोई जोड़े बनाने के लिए दोस्तों मैं समझता हूँ कि बड़ी मेहनत करनी पड़ती है। मेहनत इस तरह करनी पड़ती है कि जोड़े लगाए हैं उसने बच्चे दिए हैं 3-4 महीने बाद अंडे दे दिए हैं उसने, लेकिन जब अंडे निकले हैं कोई महीना 10 दिन 6 महीने वो निकले हैं लगे हैं, यानी कि तकरीबन 7.5 साल कह रहे हैं 7 से 8 माह लग जाते हैं बच्चे निकलते और बड़े होते उनका रिजल्ट देखने के लिए, लेकिन जब उनका रिजल्ट नहीं ना निकलता फिर वो तोड़ना पड़ता है। तो दोस्तों ये सारी चीज़ें कॉमन रखनी चाहिए और मैं समझता हूँ कि ये कोई बुरी बात नहीं है, करने भी चाहिए। असल में बजाय के फ्री देने के मैं समझता हूँ कि पैसों के साथ देना ये अच्छी बात है, क्योंकि अगर फ्री ले लेना तो वो कदर नहीं होती इसकी, इतनी कदर नहीं होती, कदर भी नहीं होती। वो खुद कह रहे हैं कि असं आप बना लेने चंगे बनाने आप बनाने, अगर मुल लाने फिर मुल देते हैं जो मर्जी कहते जो मर्जी कहते रहो फ्री देते हैं, फिर कहते हैं असं खुद बनाए ने साढ़े चंगे ने पैसे भर के सारे होंगे नहीं फ्री दिते फ्री दाया वजह से, अगर मुल लै के जाने फिर तो ठीक है जी पैसे दे के कहने जो मर्जी कोई कह रहे ज्यादा बंदे ये फिर कहते हैं। ये दोस्तों ये शौक है, एक मरतबा दिखा दे जरा परिंदों का। ये दोस्तों केजीज देख ले आप जा आगे ना इतनी बाहर आ गए नहीं इतनी हो गए बस सही कबूतर सन अच्छा सर जी मैनू पता लगा सी किसे तुसी ने दसिया
ਕਿ ਤੁਸੀਂ ਇੱਥੇ ਆਪ ਮਿਹਨਤ ਬਹੁਤ ਕਰਦੇ ਹੋ, ਪਿੱਛਾ ਧਮਾਵਤ ਵੀ ਨਹੀਂ ਰੱਖਿਆ। ਮੈਂ ਨਾ ਮਾਂ ਇੱਕ ਮੇਰਾ ਭਤੀਜਾ ਹੈ ਜੀ, ਜੇਕਰ ਮੈਂ ਉਹਦੇ ਤੋਂ ਉਵੇਂ ਨਾ ਬਦਾਮ ਗੇੜੇ ਨੇ ਸਭ ਕੁੱਤਾਂ ਦੀ ਹੱਦ ਤੀਕ ਰੱਖਣਾ, ਚੱਖਣੇ ਮੈਂ ਖੁਦ ਹੀ ਹੁੰਦੇ ਨੇ ਜਾਂ ਬਹੁਤ ਮਜਬੂਰੀ ਹੋਵੇ ਤਾਂ ਮੈਂ ਬਦਾਮ ਹੀ ਚੱਖਾਂ, ਸਹੀ। ਲੇਕਿਨ ਮੈਂ ਚੜ੍ਹਾਂ ਤਾਂ ਉਹਨੂੰ ਵੀ ਨਹੀਂ ਦਿੰਦਾ, ਚੜ੍ਹਾਂ ਤੋਂ ਬਗੈਰ ਮੈਂ ਇਹਨਾਂ ਨੂੰ ਹੱਥ ਨਹੀਂ ਲਾਉਂਦਾ, ਸਹੀ। ਕੋਈ ਵੀ ਹੋਵੇ, ਭਤੀਜਾ ਹੋਵੇ, ਸ਼ਕੀਰਤ ਹੋਵੇ, ਭਤੀਜਾ ਹੈ ਲੇਕਿਨ ਅਜੇ ਤੱਕ ਇਸ ਪਾਸੇ ਪੂਰਾ ਚੇਂਜ ਨਹੀਂ ਹੋਇਆ, ਸਹੀ। ਲੇਕਿਨ ਮੇਰੀ ਕੋਸ਼ਿਸ਼ ਹੈ ਕਿ ਉਹਨੂੰ ਮੈਂ ਚੇਂਜ ਕਰ ਦਿਆਂ। ਬਾਰਾਂ ਕਬੂਤਰਾਂ ਦੇ ਸਾਥ ਜਿਲ੍ਹਾ ਨਨਕਾਣਾ ਸਾਹਿਬ ਜੀਤ ਲਿਆ ਤਿੰਨ ਦਿਨ ਕੇ ਟੂਰਨਾਮੈਂਟ ਜਿੱਤ ਲਿਆ ਜ਼ਿਲ੍ਹੇ ਸ਼ੇਖੂਪੁਰਾ ਰੁਸਤਮ ਸ਼ੇਖੂਪੁਰਾ ਵੋ ਵੀ ਜਿੱਤ ਲਿਆ ਇਹਨਾਂ ਨੇ। ਠੀਕ ਹੈ ਜੀ ਉਸਤਾਦ ਜੀ, ये था दोस्तों आज का शौक जो मैंने, रायमन शाह साहब पंजाब चैंपियन हुए माशाल्लाह, पूरे पंजाब में मिनी पंजाब में जिसमें 9 से 10 ज़िला थे, ज़िला शेखुपुरा और ज़िला ननकाना साहब के भी टूर्नामेंट थे, 3 दिन के टूर्नामेंट थे, 1 डे के टूर्नामेंट थे माशाल्लाह जी। पूरा एक मरतबा ना पूरे टूर्नामेंट जीत के पूरा मुकम्मल सफाया किया इन्होंने माशाल्लाह, बहुत अच्छी परफॉर्मेंस दिखाई है माशाल्लाह, अल्लाह ताला इनको मजीद कामयाब करे। और बातें सुनने को देखी माशाल्लाह आपने कि ये दोस्तों ये वो घर है रायमन शाह साहब का, उस्ताद रायमन शाह साहब ऑफ लाडुआना ज़िला ननकाना, ये वो घर है जहाँ से पाकिस्तान के नामवर उस्तादा को यहाँ से परिंदे गए हैं माशाल्लाह, बहुत बहुत नामवर दुनिया से पाकिस्तान से बाहर भी। ਨਾਸੀ ਵਾਲੇ ਸਿਰਫ ਹਰੂਨ ਸਾਹਿਬ ਮੇਰੇ ਕੋਲ ਆਇਆ ਜਦੋਂ ਮੈਂ ਪਹਿਲੀ ਵਾਰ ਕਾਰ ਜਿੱਤਣਾ, 2-3 ਦਫਾ ਮੇਰੇ ਕੋਲ ਆਇਆ 2009-10 ਵਿੱਚ ਹਰੂਨ ਸਾਹਿਬ ਸਿਰਫ ਮੇਰੇ ਕਬੂਤਰ ਵੇਖ, ਉਹ ਜਿਨ੍ਹਾਂ ਦੇ 79 ਵਾਲੇ ਕਬੂਤਰ, 79 ਵਾਲੇ ਕਬੂਤਰਾਂ ਦੇ, ਸਹੀ। ਇਹ ਦੋਸਤ ਕੋਈ ਐਸਾ ਮਸਲ ਨਾ ਵਾਰ ਸ਼ਾਰੀ ਨਹੀਂ ਕਿਹੜਾ ਨਹੀਂ ਆਇਆ ਮੇਰੇ ਕੋਲ, ਸਭ ਆਏ ਨੇ ਸ਼ੌਂਕ ਕਰਨ ਵਾਸਤੇ। ਵੈਸੇ ਵੀ ਤੁਹਾਡੇ ਕੋਈ ਪਿੱਪਲਾਂ 'ਚ ਵੀ ਆਏ ਨੇ, ਪਿੱਪਲਾਂ ਦੇ ਸ਼ਿਕਾਰੀ ਜਿਹੜੇ ਨੇ ਨਹੀਂ, ਉਹਨਾਂ 'ਚ ਕੋਈ ਨਹੀਂ ਆਇਆ, ਉਹਨਾਂ ਦੇ ਕੋਈ ਸ਼ਾਗਿਰਦਾਂ 'ਚੋਂ ਕਿੱਦਾਂ ਦਾ ਮੈਨੂੰ ਨਹੀਂ ਯਾਦ ਕੋਈ ਆਇਆ ਹੋਵੇ, ਅਗਰ ਸਿਰ ਖੁਦ ਨਹੀਂ ਹੈ। ਠੀਕ, ਕਾਫੀ ਲੋਕ ਆਉਂਦੇ ਨੇ ਕਹਿੰਦਾ ਕਿ ਮੈਂ ਅੱਜ ਨਾ ਹੀ ਨਾ ਹੀ ਨਹੀਂ ਲਿਆ, ਨਾ ਪੁੱਛਿਆ ਵੀ ਨਹੀਂ, ਔਰ ਤੁਸੀਂ ਕਿੱਥੋਂ ਆ ਜੇ ਵੀ ਨਹੀਂ ਪੁੱਛਦਾ, ਸਹੀ। ਮੇਰੀ ਇੱਕ ਮੈਂ ਨਾ ਅੱਜ ਤੀ ਕਦੀ ਨਹੀਂ ਕਿਸੇ ਨੂੰ ਪੁੱਛਿਆ, ਕਿਹੜਾ ਕੋਈ ਆ ਜਾ ਪੁੱਛ ਕੇ ਆਉਂਦੀ, ਠੀਕ ਕੰਮ ਨਾ ਹੀ ਕਦੀ ਨਹੀਂ ਪੁੱਛਿਆ, ਔਰ ਤੁਸੀਂ ਕਿੱਥੋਂ ਆ ਜੇ ਉਹ ਵੀ ਕੋਈ ਨਹੀਂ ਪੁੱਛਦਾ ਮੈਂ। ਮਾਸ਼ਾਅੱਲਾ, ਨਹੀਂ ਅੱਛੀ ਬਾਤ ਹੈ, ਸ਼ੌਕ ਅੱਛਾ ਹੋਣਾ ਚਾਹੀਏ, ਔਰ ਇਹ ਬਾਤ ਹੈ ਕਿ ਸ਼ੌਕ ਅਗਰ ਅੱਛਾ ਲੈ ਕੇ ਚੱਲਣਾ ਹੈ ਤਾਂ ਇਸੇ ਤਰ੍ਹਾਂ। ਅੱਛਾ, ਤੁਹਾਡਾ ਨਹੀਂ ਕੋਈ ਜ਼ਿਹਨ ਹੁੰਦਾ ਕਿ ਤੁਸੀਂ ਕਬੂਤਰ ਜ਼ਿਆਦਾ ਪੁੱਟੋ ਅਤੇ ਰਿਜ਼ਲਟ ਜ਼ਿਆਦਾ ਅੱਛਾ ਹੈ, ਤਾਂ ਤੁਸੀਂ ਚੰਦ ਕਬੂਤਰ ਪੁੱਟੇ ਨੇ, ਮੇਰਾ ਖਿਆਲ 17-18 ਤੁਹਾਡੇ ਕੋਲ ਟੋਟਲ ਕਬੂਤਰ ਨੇ ਜਿਹੜੇ ਤੁਸੀਂ ਤਿਆਰੀ ਵਿੱਚ ਲਿਆਉਂਦੇ ਨੇ ਜੀ, ਅਤੇ ਤੁਹਾਡਾ ਨਹੀਂ ਸੀ ਜ਼ਿਹਨ ਕਿ ਕਬੂਤਰ ਥੋੜ੍ਹੇ ਨੇ ਅਤੇ ਕਬੂਤਰ ਜ਼ਿਆਦਾ ਹੋਣੇ ਚਾਹੀਦੇ? ਸਾਡੇ ਕੋਲ ਤਾਦਾਦ ਹੁੰਦੀ 7 ਕਬੂਤਰਾਂ ਦੀ। ਅੱਛਾ, ਅਤੇ ਮੇਰੇ ਕੋਲ ਆਪਣੇ ਕਬੂਤਰ ਮਸਲ ਕਿ 7 ਨੇ ਨਾ, ਮਸਲ ਉਡਾਉਣੇ 10 ਉਹਨਾਂ ਮੇਰੇ ਕੋਲ ਆਪਣੀ ਮਰਜ਼ੀ ਦੇ ਤੁਕਾਰ ਵਾਲੇ, ਮੈਂ 10 ਦਾ ਸ਼ੌਂਕ ਕਰ ਸਕਦਾ, ਮੈਂ ਨਵਾਂ ਕਬੂਤਰਾਂ ਦਾ ਸ਼ੌਂਕ ਕੀਤਾ ਪਿਆ ਜੀ। ਅੱਛਾ, 9 ਕਬੂਤਰਾਂ ਦਾ ਸ਼ੌਂਕ? 7, ਹਾਂਜੀ। ਇਹ ਕਿਹੜੇ ਸੀਜ਼ਨ ਦੀ ਗੱਲ? ਇਹ ਸੀਜ਼ਨ ਜਦੋਂ ਮੈਂ ਸ਼ੌਂਕ ਕਰਨਾ ਕਬੂਤਰ 43 ਵਾਪਸ ਦਿੱਤਾ ਹੈ ਨਾ ਜੀ। ਅੱਛਾ, ਉਸ ਦਿਨ ਜੀ ਮੈਂ 3-4 ਵੱਡੇ ਰੱਖਦੇ ਸੀ, 4 ਮੇਰੇ ਕੋਲ ਬੱਚੇ ਸੀ। ਅੱਛਾ, 1 ਮੇਰੇ ਕੋਲ ਜੋੜਾ ਸੀ। ਅੱਛਾ, ਉਹ 11 ਕਬੂਤਰ ਸੀ ਟੋਟਲ ਜੀ ਮੇਰੇ ਕੋਲ, 9 ਮੈਂ ਪੋਟੇ ਨੇ, ਜੋੜਾ ਮੇਰੇ ਕੋਲ ਥੱਲੇ ਛੱਡਿਆ ਸੀ। ਸਹੀ ਹੈ, 11 ਚ ਮਸਲ ਕਿ ਬੱਚਾ ਵੀ ਪਾਣਾ ਸੀ ਵਿੱਚ ਤੇ 7 ਵੱਡੇ ਵੀ ਪਾਣੇ ਸੀ। ਅੱਛਾ, ਮੈਂ 7 ਨਾਲ ਵਿਨ ਵੀ ਕਰ ਗਿਆ ਤੇ ਬੱਚੇ ਦਾ ਨਾਮ ਵੀ ਮੇਰੇ ਵਿਨਰ ਆਇਆ ਮੇਰਾ ਜ਼ਿਲ੍ਹਾ ਨਨਕਾਣਾ 'ਚ। ਜ਼ਿਲ੍ਹਾ ਨਨਕਾਣਾ 2 ਬੱਚੇ ਸੀ ਮੇਰੇ ਕੋਲ ਤੇ 9 ਕਬੂਤਰ ਸੀ ਮੇਰੇ ਕੋਲ ਟੋਟਲ, 11 ਤੇ 2 ਮੇਰੇ ਕੋਲ ਜੋੜ, ਮੇਰੇ ਕੋਲ 10 ਛੱਡਿਆ ਨਾਲੇ ਕੋਈ ਨਹੀਂ ਸੀ, ਮੈਂ 4 ਥੱਲੇ ਛੱਡਦਾ, 4 ਥੱਲੇ ਛੱਡਦੇ, ਯਾਨੀ ਕਿ ਟੋਟਲ ਕਬੂਤਰ ਦੋਸਤੋ ਜਬ ਇਹ ਪਹਿਲੀ ਦਫਾ ਚੈਂਪੀਅਨ ਹੋਏ ਜ਼ਿਲ੍ਹਾ ਨਨਕਾਣਾ ਸਾਹਿਬ ਕੇ, ਟੋਟਲ 12-13 ਕਬੂਤਰ, 11 ਕਬੂਤਰ, 11 ਕਬੂਤਰ, 43 ਕਬੂਤਰ, 4 ਨੀਚੇ ਛੋੜਦੇ, ਯਾਨੀ ਕਿ ਸਵੇਰ 10 ਕਬੂਤਰ ਜੋ ਕਟੇ ਬਾਹਰ ਛੋੜਦੇ ਆ ਨਾ, ਜੋ ਅਸੂਲ ਦਾ ਮਤਲਬ 4 ਤੇ ਬੰਦੇ, 4 ਕਬੂਤਰ ਜਨਾਬ ਇਹ ਬਾਹਰ ਛੋੜਦੇ ਤੇ 7 ਕਬੂਤਰ ਉਹ ਬਾਜ਼ੀ ਮੇ ਉਡਾਉਂਦੇ। ਔਰ ਜ਼ਿਲ੍ਹਾ ਨਨਕਾਣਾ ਕਿਹੜਾ ਵਿਨਰ ਪਹਿਲੀ ਫ੍ਰਿਜ ਉੱਡੀ ਸੀ ਜ਼ਿਲ੍ਹਾ ਨਨਕਾਣਾ, ਇੱਕ ਸਕੂਟਰ ਸਭ ਤੋਂ ਪਹਿਲੇ ਨਨਕਾਣਾ ਇੱਕ ਸਕੂਟਰੀ ਉੱਡੀ ਸੀ ਜ਼ਿਲ੍ਹਾ ਨਨਕਾਣਾ, ਪਹਿਲੀ ਪਹਿਲੀ ਸਕੂਟਰ 2007 ਚ ਕਿ 6 ਚ ਉੱਡੀ ਸੀ, ਉਹ ਵਿਨ ਮੈਂ ਕੀਤੀ ਸੀ, ਨਾਲ ਫ੍ਰਿਜ ਸੀ ਇੱਕ ਨਾਮ ਇੱਕ ਸਕੂਟਰੀ ਸੀ। ਅੱਛਾ, ਗੱਡੀ ਨਾਮ ਵੀ ਜਿੱਤਿਆ ਤੁਸੀਂ? ਉਹ ਮੈਂ ਜਿੱਤੀ 10 ਚ, ਆ ਜਾਓ ਜਰਾ, ਉਹ ਮੈਂ 10 ਚ ਜਿੱਤਿਆ, ਇੱਕ 11 ਚ ਜਿੱਤਿਆ, ਨਹੀਂ ਉਹ 11 ਜਿੱਤਿਆ, ਇੱਧਰ ਆਓ ਤੁਸੀਂ, ਸਕੂਟਰ ਕਿਹੜੇ ਨੇ 9-10 ਜਿੱਤੇ, ਗੱਡੀ ਮੈਂ 11 ਜਿੱਤਿਆ ਜੀ, ਉਸ ਪਿੱਛੇ 3 ਸਾਲ ਮੈਂ ਸ਼ੌਂਕ ਨਹੀਂ ਕੀਤਾ ਜੀ। ਅੱਛਾ, ਜਦੋਂ ਗੱਡੀ ਨਾਮ ਜਿੱਤੀ ਸੀ ਤੁਸੀਂ? ਹਾਂਜੀ ਹਾਂਜੀ। ਤੇ ਇੱਕ ਦਿਨ ਦਾ ਕੱਪ ਸੀ, 4 ਦਿਨ ਦਾ? 5 ਦਿਨ ਦਾ ਜੀ, 5 ਦਿਨ ਦਾ ਕੱਪ ਸੀ ਮਾਸ਼ਾਅੱਲਾ, 5 ਦਿਨ ਦਾ ਮਜਮੂਆ ਸੀ। ਤੇ ਕੀ ਪਰਫਾਰਮੈਂਸ ਰਹੀ ਸੀ ਤੁਹਾਨੂੰ ਕੋਈ ਯਾਦ? ਉਸ ਦਿਨ ਵੀ ਮੇਰਾ ਐਂਡ 6:47 ਤੱਕ ਸੀ, 6:51 ਤੱਕ ਕਬੂਤਰ ਬੈਠੇ ਨੇ ਵਿੱਚ, ਸਹੀ। 6 ਆਖਰੀ ਦਿਨ ਕਿਹੜੇ? ਮੇਰੇ 5ਵੇਂ ਦਿਨ ਦੇ ਕਬੂਤਰ ਬੈਠੀ, 6:47 ਬੈਠੀ ਸੀ।
सही और पूरा अपना जिला ननकाना और शेखपुरा थले से मेरे घर इतना पैर तरह की जगह नहीं सी माशाल्लाह को कनाल डेढ़ कनाल तक हां जी जगह सिर खुद हरून सी थले अच्छा हरून साहब 79 आ 79 वो भी उस दिन थले से 79 कबूतर वाले जो हां जी 2 बजे कबूतर थले आई थे बैठे 6 बजे 47 मिनट से किड़े आ कबूतर नहीं सलारा हां जी देखे सग भी सेम टू सेम इस कलर माशाल्लाह सुरन कबूतरी सी मेरे घर दी अच्छा ए भाई मनसा साहब माशाल्लाह इन्ने कबूतर रखे ने जी इन्ने तुसी चैंपियन होए हो तुहानू सब तो प्यारा कबूतर केड़ा लगा जेड़ा दिल नू लगा आज तक जेड़े कबूतर उड़दे आ रहे ने होंदे कबूतर उन्ने कबूतर हुंदा जेड़ा खास दिल नू लगदा है दो कबूतर ही लगे ने जी एक कबूतरी सलाइयां वाली लगी सी अच्छा वो तो पीछे ना जी मेनू ए कबूतर एक दे शौक है चिड़े दा चिड़े दा चिड़े दा ए मेनू दिल लगया सिर्फ मैं बना ए 2015 तो तुहाडे तो उड़ंदे आ उड़ंदे पहली बारी जदों 15 च उड़या सी उदों किन्ने ए असुए च वी रात दे बह गया सी 7-8 बजे टाइम सी ए बह गया सी 7:51 मिनट ते अच्छा हां जी असुए पहला सीजन सी हुंदा राज शौकत के मेरे मुनसब सी अच्छा लोकी कहंदे सी मसलन के कबूतर नहीं पैना ते मैं इत्थे बैठे मुलाटा मजदे इत्थे बैठा ते मैं इत्थों जा कह के गल की कुड़ी आवे तैनूं हनेरा दिसदा ही नहीं पिया तैनूं भी उत्ते हनेरा हो गया तू आके बैंदा ही नहीं पिया बहना कैसे अच्छा मैं इत्थों तोर के पौड़ियां ते गया इस 7:51 मिनट मैनूं आधी कबूतर दिस गया मैं मेरा वो कबूतर नहीं खेला गया 7:52 मिनट बह गया माशाल्लाह पहला सीजन सी मैं कुड़ी आती हनेरा ही नहीं नजर पिया आउंदा सब तो हां जी पहला हां जी सब तो हाईएस्ट परवाज है ही इहदे हां जी कदी मेरे कबूतर रात रहया जेड़ा ए नहीं रात नहीं बह जांदा नहीं ਨੇਰੇ ਦੇ ਵਿੱਚ ਬਹਿ ਜਾਂਦਾ ਹੁਣ ਵੀ ਬਹਿ ਜਾਂਦਾ ਹੈ ਅੱਛਾ ਜਿਹੜੀ ਸਲਾਈਆਂ ਵਾਲੀ ਕਬੂਤਰੀ ਹੈ ਜੀ ਜੀ ਉਹਦੀ ਕੀ ਪਰਫਾਰਮੈਂਸ ਰਹੀ ਤੁਹਾਡੇ ਕੋਲ ਉਹ ਜੀ ਮੇਰੇ ਕੋਲ ਬਹਿੰਦੇ ਰਹੀ ਜੇਠ ਵਿੱਚ ਅਕਸਰ ਰਾਤ ਰਹਿੰਦੀ ਰਹੀ ਜੇਠ ਦੇ ਵਿੱਚ ਰਾਤ ਅਕਸਰ ਰਾਤ ਰਹਿੰਦੀ ਰਹੀ ਤੇ ਟੈਂਪਰੇਚਰ ਵੀ ਜਿਹਦੇ 46-47 44-47-48 ਉਹ ਜੀ ਮੋਹਰਾਂ ਲੱਗੀਆਂ ਚ ਰਾਤ ਰਹਿ ਜਾਂਦੀ ਸੀ ਮੇਰੇ ਕੋਲ ਓਹ ਮਾਸ਼ਾਅੱਲਾ ਬਹੁਤ ਹੀ ਬਹਾਦਰ ਕੋਈ ਹਾਂਜੀ ਅਕਸਰ ਰਾਤ ਹਰ ਸੀਜ਼ਨ ਜੇਠ ਵਿੱਚ ਉਹ ਮੇਰੇ ਕੋਲ ਉੱਡੀ ਹੈ 10-11 ਸਾਲ ਉੱਡੀ ਹੈ ਕਬੂਤਰ ਉਹ 7-8 ਦੀ ਮੇਰੇ ਕੋਲ ਉੱਡਣ ਲੱਗੀ ਸੀ ਮਾਸ਼ਾਅੱਲਾ 7-8 ਚ ਉਹ ਮੇਰੇ ਕੋਲ ਉੱਡਣ ਲੱਗੀ ਉਹ ਮੇਰੇ ਕੋਲ ਤਾਂ ਮੋਈ ਹੈ ਪਿਛਲੇ ਸਾਲ अच्छा पिछले साल मर गई थोड़ी यानी कि जाया नहीं हुई जाया नहीं मर गई मेरे घर अच्छा रात रह के भी आ जाती रात रह के भी आ जाती वो काफी रातें रही है यानी कि लात दा तो नहीं याद भी नहीं कि कितनी रातें रह वो ये काफी दफा रात रही एक बारी कप दे रात से निकालने की खाले चौधरी को डिगी सी उन्होंने मेरी वापस की थी मेरा मुखालिफ भी सी अच्छा माशाल्लाह बड़े उड़िया मेरी बाजियां भी उड़दियां ने स्पोर्ट्समैन दा हां जी उन्होंने मुझे वापस की थी कार तो बाद ये तकरीबन उड़ी है 15 च रात रही हालांकि मेरे कोई और होता तो उन्हें कहना सिर्फ लाख रुपया दे दो हां जी लाख दे मेरा उन मैं सा दोस्त भाई स्पेयर पार्ट दुकान है स्पॉन्सर लेकिन है तो हरीफ सी ना हरीफ सी लेकिन उन्होंने मेरे बादे में उन्होंने मेरी वापस की थी एक बारी रात थी देख बैंदी भी शाम आई लाटा मजे पीछे हट गई उन्होंने मैं दस दिया तेरी कूची मेरे को लगी उन्होंने मैं दूसरे महीने डेढ़ बाद अच्छा माशाल्लाह बहुत अच्छी परफॉर्मेंस रही उस पीछे फिर और पिछले सीजन में हुई है मेरे अच्छा बाजियों में सब तो ज्यादा मजा तुम्हें किधर आया बाजी लांदा इन बाजियां तुम खेली माशाल्लाह इन जितिया ने ਤੁਹਾਨੂੰ ਕੋਈ ਦਿਲੋਂ ਜਿਹੜਾ ਕੋਈ ਹਰੀਫ ਲੱਗਾ ਹੋਵੇ ਕੋਈ ਜਿਹਦਾ ਤੁਹਾਡਾ ਬਹੁਤ ਅੱਛਾ ਸ਼ੌਕ ਹੋਇਆ ਹੋਵੇ ਸ਼ੌਕ ਸਾਰਿਆਂ ਨਾਲ ਹੀ ਅੱਛਾ ਹੋਇਆ ਜੀ ਲੇਕਿਨ ਸਾਰਿਆਂ ਨੇ ਮੈਂ ਦਾ ਦੱਪੇ ਵਾਲੀ ਗੱਲ ਦੇ ਰਹੇ ਨੇ ਸ਼ੌਕ ਅੱਛਾ ਇਹ ਸਭ ਦੇਰ ਕੋ ਨਹੀਂ ਮਿਲਿਆ ਵੇ ਕਹਿੰਦੇ ਵਾਲੇ ਬੰਦਾ ਮੁਨਸਬ ਨਾਮ ਹੀ ਕਰ ਦੇਣਾ ਤੇ ਇਹ ਸਹੀ ਟਾਈਮ ਲਿਖਾ ਸਹੀ ਯਾਨੀ ਕਿ ਮੁਨਸਬ ਭੇਜਣਾ ਜ਼ਰੂਰੀ ਹੈ ਹਾਂਜੀ ਤੇ ਆਪਾਂ ਦੇ ਜ਼ਿਹਨ 'ਚ ਇਹ ਵੀ ਮੁਨਸਬ ਨਾਮ ਹੀ ਆਵੇ ਟਾਈਮ ਉਹ ਵੀ ਲਿਖਾਉਣਾ ਸਹੀ ਔਰ ਮੈਂ ਝੰਡੀ 3-4 ਮਿੰਟ ਪਹਿਲੇ ਉਡਾ ਦਿੰਦਾ 2-3 ਮਿੰਟ 5-5 ਮਿੰਟ ਤੱਕਰ ਮੈਂ ਪਹਿਲੇ ਉਡਾ ਦਿੰਦਾ ਕੁਝ ਬਾਈ ਕੋਈ ਆਖੇ ਨਾ ਪਹਿਲੇ ਉਡਾ ਦੀਦੀ ਟਾਈਮ ਤੋਂ ਸਹੀ ਅਕਸਰ ਕਹਿ ਦਿੰਦਾ ਭਾਈ ਜਲਦੀ ਜਲਦੀ ਕੱਢੋ ਕਬੂਤਰ ਹਾਂਜੀ ਲੇਕਿਨ ਆਪਾਂ ਮੋਹਰਾਂ ਲਵਾ ਦੀ 3 ਮਿੰਟ ਰਹਿ ਗਏ ਹੁਣ ਉੱਡਾਂ ਤੋਂ ਝੰਡੀ ਤੋਂ ਬਸ 5 ਵਜੇ ਉੱਡਣੇ ਨੇ ਨਾ ਤੇ ਮੈਂ 4:55 56-57 ਮੈਂ ਉਡਾ ਦਿੰਦਾ 3-4 ਮਿੰਟ ਪਹਿਲੇ ਉਡਾ ਦਿੰਦਾ ਕੋਈ ਇਹ ਨਾ ਆਖੇ ਕਿ ਲੇਟ ਹੋ ਗਏ ਸਭ ਤੋਂ ਜ਼ਿਆਦਾ ਕਬੂਤਰ ਤੁਹਾਨੂੰ ਮਜ਼ਾ ਕਿਹੜੇ ਟੂਰਨਾਮੈਂਟ ਜਿੱਤਣ ਦਾ ਆਇਆ ਸੀ ਇੰਨੇ ਤੁਸੀਂ ਟੂਰਨਾਮੈਂਟ ਜਿੱਤੇ ਨੇ ਮਜ਼ਾ ਤਾਂ ਉਸ ਦਿਨ ਨਹੀਂ ਆਇਆ ਜੀ 40 ਮਿੰਟਾਂ ਤੇ ਬੈਠੀ ਇਹਨਾਂ ਦੀ ਉਹਦੇ ਆਵਾਮ ਬਹੁਤ ਸੀ ਔਰ ਲੋਕੀ ਬੜੀ ਬੜੀ ਦੂਰੋਂ ਆਏ ਸੀ ਗੱਡੀਆਂ ਸੀਜ਼ਨ ਕਿਹੜਾ ਸੀ ਸੀਜ਼ਨ ਉਹ ਜੀ 11 ਸੀ 2011 2011 ਅੱਜ ਤੋਂ 9 ਸਾਲ ਪਹਿਲਾਂ 9 ਸਾਲ ਜੀ ਇੰਨੇ ਕਿ ਤਮਾਸ਼ਾ ਹੀ ਵੇਖਣ ਦਾ ਮਜ਼ਾ ਉਦੋਂ ਹੀ ਹੁੰਦਾ ਜਦੋਂ ਕੋਈ ਉਤਲੇ ਤਮਾਸ਼ਾ ਹੀ ਆ ਕੇ ਸ਼ੌਂਕ ਵੇਖਣ ਉਹ ਮਜ਼ਾ ਕੋਈ ਜਦੋਂ ਕੋਈ ਐਪੀਸ਼ੀਏਟ ਕਰੇ ਮੁਬਾਰਕਬਾਦ ਆਵੇ ਦਿਲੋਂ ਖੁਸ਼ ਹੋ ਹਾਂਜੀ ਦੇਖੋ ਜੋ ਦੁਨੀਆ ਵੇਖ ਕੇ ਆ ਕੇ ਸ਼ੌਂਕ ਤਾਂ ਉਹ ਹੈ ਨਾ ਜਾਂ ਕੋਈ ਆ ਜਾ ਬੰਦਾ ਕੋਈ ਲੜਨ ਲੱਗ ਪਏ ਉਹ ਵੀ ਅੱਛੀ ਬਾਤ ਨਹੀਂ ਤੂੰ ਆਇਆ ਜੇ ਉਹਦਾ ਪਿਆਰ ਮੁਹੱਬਤ ਕਰੋ ਖਾਣਾ ਪੀਣਾ ਤੁਸੀਂ ਆਪਣੀ ਕਿਸਮਤ ਦਾ ਹੁੰਦਾ ਦਿਲ ਹਾਂਜੀ ਤੂੰ ਸਾਦਾ ਪਾਣੀ ਦੇ ਦੇ ਲੇਕਿਨ ਚਾਹਤ ਦਾ ਤੇ ਆਹ ਬਿਲਕੁਲ ਜੀ ਚਾਹਤ ਹੋਣੀ ਚਾਹੀਦੀ ਹੈ ਹਾਂਜੀ ਸਹੀ ਸਹੀ ਇੱਥੇ ਬੰਦਾ ਸ਼ੌਂਕ ਵੇਖਣ ਲੜਨ ਲੱਗ ਪਾਉਂਦੇ ਕੋਈ ਕੁਛ ਕਰਨ ਲੱਗ ਪਾਉਂਦਾ ਅੱਛਾ ਜੀ ਇੱਕ ਟੂਰਨਾਮੈਂਟ ਮੈਂ ਵੀ ਉਡਾਇਆ ਸੀ ਇੱਕ ਸ਼ਾਹ ਸਾਹਿਬ ਦਾ ਟੂਰਨਾਮੈਂਟ ਉਡਾਇਆ ਗਿਆ ਜੀ ਕਮਰ ਸ਼ਾਹ ਸਾਹਿਬ ਦਾ ਇੱਕ ਮੇਰਾ ਸੀ ਰੁਸਮੇ ਸ਼ੇਖੂਪੁਰਾ ਨਨਕਾਣਾ ਜਿਹੜਾ ਮੈਂ ਉਡਾਇਆ ਸੀ ਜੀ ਜੀ ਜ਼ਿਲ੍ਹਾ ਸ਼ੇਖੂਪੁਰਾ ਜ਼ਿਲ੍ਹਾ ਨਨਕਾਣੇ ਦਾ ਸਭ ਤੋਂ ਵੱਡਾ ਟੂਰਨਾਮੈਂਟ ਸੀ ਸਹੀ ਦੱਸਣਾ ਮੇਰੇ ਕੱਪ ਦੇ ਬਾਰੇ ਕੀ ਤੁਹਾਡੇ ਤਾਸਰਾਤ ਸਨ
ਮੈਨੂੰ ਭਾਅ ਜੀ ਪਹਿਲੀ ਗੱਲ ਤਾਂ ਕਿ ਤੁਹਾਡਾ ਹੀ ਨਹੀਂ ਪਤਾ ਕੱਪ ਕੌਣ ਉਡਾਉਂਦਾ, ਮੈਨੂੰ ਜੀ ਇਹਨਾਂ ਅੱਧਿਆਂ ਕੱਪਾਂ ਦਾ ਕੋਈ ਨਹੀਂ ਪਤਾ, ਸ਼ਾਇਦ ਸ਼ਾਹ ਤੋਂ ਮੈਨੂੰ ਪਤਾ ਨਹੀਂ ਕਿੰਨੇ ਕਿੰਨੇ ਉਡਾਉਣੇ, ਜਾਂ ਇੱਕ ਅਬਦੁੱਲਾ ਵੀਰਕ ਦਾ ਪਤਾ ਜੀ, ਮੈਂ ਸ਼ਕਲ ਹੀ ਨਹੀਂ ਵੇਖੀ ਹੋਈ ਕਿਸੇ ਦੀ, ਲੇਕਿਨ ਉਹ ਮੈਨੂੰ ਜਨਾਬੇ ਦਾ ਕਿੰਨਾ ਕਿ ਕੱਪ ਵਿੱਚ ਉਡਣਾ, ਫਲਾਣਾ ਉਡਾ ਰਿਹਾ ਫਲਾਣਾ, ਉਹ ਖਾਨ ਸਾਹਿਬ ਸੀ ਔਰ ਸ਼ਾਹ ਸਾਹਿਬ ਸੀ, ਉਹਨਾਂ ਕਹਿੰਦੇ ਇੰਨੇ ਕੱਪਾਂ ਜੀ ਇੰਨੇ ਉੱਡਦੇ, ਮੈਂ ਕਿਹਾ ਜੀ ਨਾਲ ਖਾਦ ਮੈਂ ਐਂਟੀਆਂ ਪਾਉਂਦੇ ਸਹੀ, ਪਟਿਆਲਾ ਖਾਨ ਸਾਹਿਬ ਨਹੀਂ ਸਣੀ ਸਕੀ ਤੇ ਛੱਡ ਕਰਦਾ ਜੀ ਭਾਈ ਦਾ, ਹਾਂਜੀ ਹਾਂਜੀ ਇਜਾਦ ਖਾਨ ਜੀ, ਉਹਨੇ ਜੀ ਮੇਰਾ ਨਾਂ ਲਿਖਾ ਦਿੱਤਾ ਜੀ, ਮੈਂ ਪਿਛਲੇ ਸਾਲ ਵੀ ਉਹਨੇ ਨਾਂ ਲਿਖਾਇਆ ਕਿ ਮੈਂ ਕਿਹਾ ਜੀ ਉਹਨੇ ਜ਼ਿੰਮੇਦਾਰੀ ਉਹਦੀ ਵੀ ਕਿੰਨਾ ਕੱਪਾਂ ਜੀ ਉਹ ਨਾਂ ਦੇ ਛੱਡ ਉਹਨੇ ਐਂਟੀਆਂ ਪੜਾ ਦੇ, ਉਹਨੇ ਜੀ ਨਾਂ ਦਿੱਤੇ ਨੇ, ਆਪਾਂ ਨੂੰ ਸ਼ਕਲ ਹੀ ਨਹੀਂ ਵੇਖੀ ਅੱਧਿਆਂ ਕੱਪਾਂ, ਇਹ ਵੀ ਨਹੀਂ ਵੇਖੀ, ਨਾਮ ਵੀ ਲੱਗ ਗਏ ਨੇ ਜੇ ਪੁੱਛਿਆ ਹੀ ਨਹੀਂ ਜੀ, ਨਾਮ ਕੀ ਲੱਗਾ ਕੀ ਨਹੀਂ ਲੱਗਾ ਅਜੇ ਤੱਕ ਪੁੱਛਿਆ ਹੀ ਨਹੀਂ ਕਿਸੇ ਕੋਲ, ਮੈਂ ਤਾਂ ਤੁਹਾਡੇ ਘਰ ਦੇ ਨਾ, ਤੂੰ ਤਾਂ ਘਰ ਦੇ ਨਾ ਗਿਆ, ਸ਼ਾਹ ਸਾਹਿਬ ਨੇ ਪਰਸੋਂ ਬੁਲਾਇਆ ਵੀ ਆ ਕੇ ਆਪਣੇ ਪੈਸੇ ਲੈ ਜਾ, ਲੇਕਿਨ ਉਹਨੂੰ ਵੀ ਨਹੀਂ ਆਖਿਆ ਦੇ, ਦੂਸਰੇ ਨੇ ਅਜੇ ਤੱਕ ਮੈਂ ਨਹੀਂ ਸ਼ਕਲ, ਇੰਨਾ ਚੋਂ ਕਰਾਂ ਦੀ ਨਹੀਂ ਸ਼ਕਲ। ਅੱਛਾ ਭਾਈ ਮਨਸ਼ਾ, ਤੁਸੀਂ ਟੂਰਨਾਮੈਂਟ ਹੁਣ ਉਡਾ ਰਹੇ ਹੋ ਜੀ ਜੀ, ਅਤੇ ਕਿਆ ਇਹੋ ਜਿਹੇ ਟੂਰਨਾਮੈਂਟ ਹੋਣੇ ਚਾਹੀਦੇ? ਬਹੁਤ ਅੱਛੇ ਟੂਰਨਾਮੈਂਟ ਹੋਣੇ, ਲੇਕਿਨ ਬੇਈਮਾਨੀ ਨਹੀਂ ਕਰਨੀ ਚਾਹੀਦੀ, ਮੇਰਾ ਇੱਕ ਹੀ ਇਹਦਾ ਮੁਨਸਬ, ਹੋਏ ਨਾ ਹੋਏ ਇਮਾਨਦਾਰੀ ਨਾਲ ਜਿੱਤੋ। ਤੁਸੀਂ ਸਾਡੀ ਕਮੇਟੀ ਦੇ ਫੈਸਲੇ ਵੀ ਸੁਣ ਲੈਣਾ, ਕਮਰ ਸ਼ਾਹ ਸਾਹਿਬ ਦੇ ਸਾਡੇ ਬਹੁਤ ਅੱਛੇ ਫੈਸਲੇ ਕਰਦਾ, ਲੇਕਿਨ ਜੋ ਕੋਈ ਫੈਸਲਾ ਕਰੇ ਉਹ ਮੰਨਣਾ, ਮੈਂ ਤੇ ਸਾਹਿਬ ਕੇ ਨਹੀਂ। ਬਿਲਕੁਲ ਜੀ, ਸਰਪ੍ਰਸਤੀ ਦਿੱਤੀ ਅਸੀਂ ਕਮਰ ਸ਼ਾਹ ਸਾਹਿਬ ਨੂੰ, ਅਤੇ ਸਾਨੂੰ ਫੈਸਲੇ ਮੰਨਣੇ ਵੀ ਚਾਹੀਦੇ ਨੇ, ਚਾਹੀਦੇ ਲਾਜ਼ਮੀ ਮੰਨਣੇ। ਸਹੀ, ਅਤੇ ਕੋਈ ਸਾਹ ਜੀ ਕੋਈ ਕਬੂਤਰਬਾਜ਼ੀ ਵਿੱਚ ਕੋਈ ਮਸ਼ਵਰਾ ਦੇਣਾ ਚਾਹੋ ਦੋਸਤਾਂ ਨੂੰ ਕਿਸੇ ਨੂੰ? ਸਭ ਸਾਡੇ ਤੁਸੀਂ ਸਾਰੇ ਬਹੁਤ ਸਿਆਣੇ ਨੇ, ਅਸੀਂ ਆਖੇ ਕਿ ਮੈਂ ਸਿਆਣਾ ਬਰੋ ਬਲੀ ਦਾ ਹੋ ਰਹੀ, ਅਸੀਂ ਤਾਂ ਕਿਸੇ ਦੀ ਵਾਸਤੇ ਜੰਮੇ ਵੀ ਨਹੀਂ, ਲੋਕ ਇੰਨੇ ਕੁ ਸਿਆਣੇ ਹੋ ਗਏ। ਸਹੀ, ਹਰ ਬੰਦਾ ਹੀ ਸਿਆਣਾ ਹੈ ਇਸ ਟਾਈਮ। ਸਹੀ, ਹਰ ਬੰਦਾ ਹੀ ਮਾਸ਼ਾਅੱਲਾ ਸਿਆਣਾ, ਬਹੁਤ ਸਿਆਣਾ ਜੀ ਅਕਲ, ਔਰ ਹਰ ਬੰਦੇ ਦੇ ਹੀ ਕਬੂਤਰ ਚੰਗੇ, ਸਾਡੇ ਨਾਲੋਂ ਕਾਫੀ ਬੰਦੇ ਦੇ ਕਬੂਤਰ ਚੰਗੇ, ਸਾਡੇ ਇਲਾਕੇ ਕਬੂਤਰ ਐਡੇ ਚੰਗੇ ਨਹੀਂ ਕਿੰਨੇ ਕਿ ਇਹਨਾਂ ਦੀ ਸ਼ੋਭ ਨਹੀਂ ਕਰਦੇ। ਅੱਛਾ, ਹਾਂਜੀ, ਐਵੇਂ ਜੋ ਲੋਕ ਅਸੀਂ ਮੁੱਲ ਵੀ ਦਿੰਦੇ ਹਾਂ, ਲੇਕਿਨ ਵੈਸੇ ਆਨੰਦਾ ਨਾ ਖੁਦਾ ਲੂ ਆਜ਼ਾਨ ਆਉਂਦੇ ਵੀ ਨਾ ਬਣ ਗਏ, ਲੇਕਿਨ ਐਡੇ ਚੰਗੇ ਕਬੂਤਰ ਨਹੀਂ। ਇਹ ਤਾਂ ਗੱਲ ਕਰਨ ਦੇ ਸਾਜੀ ਝੂਠ, ਝੂਠ ਨਹੀਂ ਜੀ, ਇਹ ਮੈਂ ਵੇਖੋ ਜੀ ਚੰਗੇ ਨਹੀਂ ਤੇ ਜਿੱਤ ਗੰਜ ਗਏ, ਜਿੱਤੇ ਮੁਕੱਦਰਾਂ ਨੂੰ ਬੰਦਾ ਜਿੱਤ ਜਾਂਦਾ, ਮੁਕੱਦਰਾਂ ਤੇ ਆ ਮਿਹਨਤ ਪਰਿੰਦੇ ਹੋਣਾ ਵੀ ਜ਼ਰੂਰੀ ਹੈ। ਮਾਸ਼ਾਅੱਲਾ ਤੁਸੀਂ ਪੂਰੇ ਪੰਜਾਬ ਨੂੰ ਜਿੱਤਿਆ, ਪੰਜਾਬ ਮਿਨੀ ਪੰਜਾਬ ਨੂੰ ਤਕਰੀਬਨ ਜਿੱਤ ਲਿਆ, ਜਿਹਦੇ 'ਚ ਪਾਕਿਸਤਾਨ ਸਾਡੇ ਪੰਜਾਬ ਦੀਆਂ ਨਾਮਵਰ ਛੱਤਾਂ ਸਨ, ਤੁਸੀਂ ਸਾਰੀਆਂ ਨੂੰ ਜਿੱਤਿਆ ਮਾਸ਼ਾਅੱਲਾ, ਉਹ ਪਲੇਅਰ ਤੁਸੀਂ ਜਿੱਤੇ ਨੇ ਜਿਹੜੀਆਂ ਜਿਹਨਾਂ ਪੰਜਾਬ ਨੂੰ ਜਿੱਤਿਆ। ਬੱਚਾ ਹੈਗਾ ਪਾਣੀ ਤਾਂ ਮੰਗਾਉਣਾ, ਸਾਦਾ ਪਾਣੀ ਮੰਗਵਾਉਣਾ, ਨਹੀਂ ਨਹੀਂ ਬੋਤਲ ਨਹੀਂ, ਬੋਤਲ ਭਾਅ ਜੀ ਨਹੀਂ, ਅੱਗੇ ਚਾਵਲ ਮੈਂ ਖਾ ਲਾਂਗਾ ਥੋੜ੍ਹੇ ਜਿਹੇ, ਲੇਕਿਨ ਇਹਦੇ ਵਿੱਚ ਪਾਣੀ ਮੰਗਵਾਓ। ਇਹ ਜੀ ਦੋਸਤੋ, ਹਮ ਆਪਕੋ ਸ਼ੋਅ ਕਰਵਾ ਰਹੇ ਹਾਂ ਜੀ, ਉਸਤਾਦ ਰਹਿਮਨ ਸ਼ਾਹ ਸਾਹਿਬ ਜੋ ਕਿ ਪੰਜਾਬ ਮਿਨੀ ਪੰਜਾਬ ਚੈਂਪੀਅਨ ਹੋਏ ਹੈ, ਜ਼ਿਲ੍ਹਾ ਸ਼ੇਖੂਪੁਰਾ ਚੈਂਪੀਅਨ ਹੋਏ, ਜ਼ਿਲ੍ਹਾ ਨਨਕਾਣਾ ਸਾਹਿਬ ਚੈਂਪੀਅਨ ਹੋਏ, ਇੱਕ ਦਿਨ ਕੇ ਚੈਂਪੀਅਨ ਹੋਏ ਹੋਏ, ਚਾਰ ਦਿਨ ਕੇ ਚੈਂਪੀਅਨ ਹੋਏ। ਅੱਛਾ ਉਸਤਾਦ ਜੀ, ਜਦੋਂ ਤੁਸੀਂ ਕਬੂਤਰ ਉਡਾਏ ਨੇ ਜੀ, ਹਰ ਬੰਦੇ ਦਾ ਇੱਕ ਮਿਸ਼ਨ ਹੁੰਦਾ ਕਬੂਤਰ ਉਡਾਉਣ ਦਾ, ਇੱਕ ਨਾ ਟਾਰਗੇਟ ਹੁੰਦਾ ਹੈ, ਕੁਛ ਹੁੰਦੇ ਨੇ ਕਿ ਪਹਿਲੇ ਦਿਨ ਹਿੱਟ ਮਰਵਾਉਂਦੇ ਨੇ ਕਬੂਤਰਾਂ ਕੋਲ, ਯਾਰ ਸਾਡਾ ਮੇਰਾ ਟਾਰਗੇਟ ਹੈ ਯਾਰ ਕਿ ਪਹਿਲੇ ਦਿਨ ਕਬੂਤਰ ਜਿਹੜੇ ਨੇ ਅੱਛੇ ਉਡਾ ਕੇ ਅਸੀਂ ਜਿੱਤਣੇ ਨੇ ਜੀ, ਨਹੀਂ ਜੇ ਨਹੀਂ ਹੋਇਆ ਆ ਜਾਂਦੇ ਮਰਾਉਣ। ਅਤੇ ਕੁਝ ਇਹ ਹੁੰਦਾ ਕਿ ਯਾਰ ਅਸੀਂ ਚਾਰ ਦਿਨ ਨੂੰ ਫੋਕਸ ਕਰਨਾ ਜੀ, ਕੁਝ ਹੁੰਦਾ ਕਿ ਯਾਰ ਬਾਜ਼ੀਆਂ ਫੋਕਸ ਕਰਨੀਆਂ ਜੀ ਜੀ, ਤੁਸੀਂ ਕਿਸ ਚੀਜ਼ ਨੂੰ ਫੋਕਸ ਕੀਤਾ? ਭਾਈ ਪਹਿਲੀ ਗੱਲ ਤਾਂ ਇਹ ਕਿ ਮੈਂ ਨਾ ਜਦੋਂ ਸ਼ੁਰੂ ਤੋਂ ਸਟਾਰਟਿੰਗ ਤੋਂ ਬਾਜ਼ੀਆਂ ਪੰਜ ਦਿਨ ਦਾ ਸਾਡਾ ਜ਼ਿਆਦਾ ਮਜਮੂ ਆ ਜਾਂ ਸੱਤ ਦਿਨ, ਪਹਿਲੇ ਦੋ ਦਿਨ ਨਾ ਮੈਂ ਬਹੁਤ ਈਜ਼ੀ ਆਉਂਦਾ, ਮੇਰਾ ਨਾ ਮਸਲ ਜਦੋਂ ਵੀ ਕਬੂਤਰ ਪਰਵਾ ਦੀ ਮੈਂ ਸ਼ੁਰੂ ਸਟਾਰਟਾਂ ਕਰਦਾ, ਤਰੀ ਚੌਥੀ ਬਾਅਦ ਜਾ ਕੇ ਮੈਂ ਕਬੂਤਰ ਮਸਲਾਂ ਕੇ ਪਰਵਾਦਾਂ ਲੈਣੀਆਂ ਸ਼ੁਰੂ ਕਰਨਾ, ਦੋ ਦਿਨ ਮੈਂ ਬਹੁਤ ਮੱਠੇ ਕਬੂਤਰ ਰੱਖਣਾ, ਸਹੀ ਵਾਂ ਘੰਟੇ ਚੜ੍ਹਦੇ ਨੇ, ਚਾਰ ਜਣ ਪੰਜ ਦਿਨ ਦਾ ਮਜਮੂਆ ਹੋਏ ਅਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ, ਫਿਰ ਕੋਈ ਕੱਪ ਐਸਾ ਇੰਝ ਲਾ ਲਓ ਕਿ ਇੱਕ ਦਿਨ ਦਾ ਕੱਪ ਹੁੰਦਾ, ਕਈ ਦੋ ਦਿਨ ਕੱਪ, ਫਿਰ ਉਹਦੇ ਨਾਲ ਫਿਰ ਨਾ ਥੋੜ੍ਹਾ ਜਿਹਾ ਫਰਕ ਪੈਂਦਾ ਹੈ, ਤਾਂ ਲਗਾਤਾਰ ਉਵੇਂ ਪਤਾ ਹੋਵੇ ਕਿ ਸੱਤ ਦਿਨ ਜਾਣਾ ਜਾਂ ਪੰਜ ਦਿਨ, ਫਿਰ ਹੋਰ ਰੂਟੀਨ ਨਾਲ ਪਾਉਣਾ ਹੁੰਦਾ, ਔਰ ਇੱਕ ਦਿਨ ਦਾ ਵਿੱਚ ਕੰਮ ਫਿਰ ਸ਼ਾਰਟ ਮਰੇਨੀ ਪੈ ਜਾਂਦੀ, ਜਾਂ ਦੋ ਦਿਨ ਦਾ ਵਿੱਚ ਫਿਰ ਜ਼ੋਰ ਲਵਾਉਣਾ ਪੈ ਜਾਂਦਾ ਵਿੱਚ, ਲੇਕਿਨ ਮੇਰੀ ਕੋਸ਼ਿਸ਼ ਹੁੰਦੀ ਇੱਕ ਦੋ ਦਿਨ ਕਬੂਤਰ ਨਾਲ ਆਰਾਮ ਨਾਲ ਲੱਗਿਆ, ਯਾਨੀ ਕਿ ਲੋਕਾਂ ਦਾ ਜ਼ੋਰ ਵੇਖਿਆ ਜਾ ਕੇ ਲੋਕ ਕੀ ਕਰਦੇ ਨੇ ਦਿਨ 'ਚ। ਸਹੀ, ਠੀਕ ਹੋ ਗਿਆ ਮਾਸ਼ਾਅੱਲਾ, ਨਹੀਂ ਬਹੁਤ ਅੱਛੀ ਗੱਲ ਹੈ ਕਿ ਕਬੂਤਰ ਜਿਹੜੇ ਨੇ ਨਾ ਤੁਸੀਂ ਬਹੁਤ ਅੱਛੇ ਬਣਾਏ ਨੇ, ਔਰ ਮਾਸ਼ਾਅੱਲਾ ਦੁਨੀਆ ਦੇ ਵਿੱਚ ਤੁਸੀਂ ਆਪਣਾ ਨਾਮ ਬਣਾਇਆ, ਦੁਨੀਆ ਨਾ ਕਬੂਤਰ, ਲੋਕੀ ਕਹਿੰਦੇ ਨੇ ਬਹੁਤ ਇਲਾਕੇ, ਲੋਕੀ ਕਹਿ ਰਹੇ ਇਹ ਚੰਗੇ ਹੈ ਨਹੀਂ ਨਾ, ਮੈਂ ਖੁਦ ਹੁਣ ਫਿਰ ਬਾਰ ਬਾਰ ਕਹਿੰਦਾ ਚੰਗੇ ਨਹੀਂ ਕਬੂਤਰ, ਤੁਸੀਂ ਤਾਂ ਕਹਿੰਦੇ ਕਿ ਦੇਣੇ ਨਹੀਂ ਪੈਣੇ, ਨਹੀਂ ਦੇਣਾ ਦੀਦੀ ਮੈਂ ਵੇਚਣਾ, ਮੈਂ ਨਹੀਂ ਕਿ ਮੈਂ ਨਹੀਂ ਵੇਚਣਾ, ਮੈਂ ਵੇਚਣਾ ਵੀ, ਮੈਂ ਮੁੜ ਵੀ ਮੈਂ ਕਿਹੜਾ ਮੇਰੇ ਕੋਲ ਲੈਣ ਵੀ ਆਉਂਦਾ ਹੈ, ਮੈਂ ਬਾਹਰ ਅੱਗੇ ਵੀ ਕਹਿੰਦਾ, ਅੱਗੇ ਵੀ ਮੈਂ ਇੰਟਰਵਿਊ ਦੋ ਤਿੰਨ ਚੋਂ ਵਾਰੀ ਆ ਕੇ, ਲੇਕਿਨ ਮੈਂ ਵੇਚਣਾ, ਮੈਂ ਖੁਦ ਵੇਚਣਾ ਮੈਂ ਕਹਿੰਦਾ, ਲੇਕਿਨ ਕਬੂਤਰ ਨਹੀਂ ਐਡੇ ਚੰਗੇ, ਕਿੰਨੇ ਕੁ ਮੁਲਕ ਦੇ ਜ਼ਿਹਨ 'ਚ ਇਹ ਗਲਤ ਫਹਿਮੀ ਬਹਿ ਗਈ, ਇਹ ਝੂਠ ਦੀ ਗਾਣੀ ਬਹੁਤ ਹੀ ਸਾਡੇ ਪਿੰਡ ਚੱਲਣ ਦੀ, ਸਹੀ ਮੈਂ ਖੁਦ ਵੇਚਣਾ, ਨਾ ਮੈਂ ਸੌ ਨਾ ਕਦੀ ਵੇਚੇ ਨੇ, ਨਾ ਮੈਂ ਤਾਰੀਫ ਕਰਕੇ ਕਦੀ ਵੇਚੇ। ਅੱਛਾ, ਵੇਖਿਆ ਜਾਂਦਾ ਹਨੇਰੇ ਦੇ ਕਬੂਤਰ ਬੜੇ ਪਾਕੜ ਦੇ, ਇਹ
ਨਹੀਂ ਦਰਾਨ ਕਿਆਨੀ ਸਾਹਿਬ ਕੋਡੇ ਨੇ, ਉਸ ਤੋਂ ਪੀਰ ਫਵਾਦ ਸਾਹਿਬ ਕੋਡੇ ਨੇ, ਮਾਸਟਰ ਮਾਨ ਦੀ ਛੱਤ ਤੇ ਚੈਂਪੀਅਨ, ਮਾਸਟਰ ਮਾਨ ਦੀ ਛੱਤ ਤੇ ਜਨਾਬ ਉੱਡੇ ਨੇ ਰਾਤ ਨੂੰ, ਇਹੋ ਕਬੂਤਰ ਦੱਸਣ ਦੇ ਜਿਹੜੇ ਚੈਂਪੀਅਨ ਨੇ ਨੇਰੇ ਦੇ, ਪੀਰ ਫਵਾਦ ਕੋ ਵੀ ਇਹਨੇ, ਜ਼ੈਨ ਮੱਤੇ ਕੋ ਵੀ, ਜ਼ੈਨ ਮੱਤੇ ਕੋ ਉਹ ਮੇਰੇ ਘਰ ਦੇ ਉੱਡੇ ਨੇ, ਸਾਰੇ ਲੱਖੇ ਤਾਂ ਨਹੀਂ ਨਾ ਉੱਡੇ, ਇਹ ਬਾਜੀ ਇਹਦੇ ਜ਼ਰਾ ਗੌਰ ਕਰੋ। ਅੱਛਾ ਇਸ ਗੱਲ ਤੇ ਅਸੀਂ ਫੋਕਸ ਕਰਨਾ ਹੈ, ਹਾਂਜੀ ਠੀਕ ਹੋ ਗਿਆ ਭਾਈ। ਉਹ ਫਾਇਫ ਅੱਜ ਕੱਲ੍ਹ ਉੱਡੇ ਨੇ, ਉਹ ਮੇਰੇ ਕੋਲ ਕੰਮ ਹਰ ਸੀਜ਼ਨ 40-50 ਬੱਚਾ ਜਾ ਕੇ ਉਡਾਉਂਦਾ ਰਿਹਾ। ਅੱਛਾ ਹਾਂਜੀ ਮੇਰੇ ਪਾਉਂਦੇ ਨੇ, ਫਿਰ ਮੇਰੇ ਕੋਲ ਵੱਡੇ ਲੈ ਕੇ ਗਿਆ 10 ਜੋੜੇ, ਸਹੀ ਪੱਠੀਆਂ ਪੱਠੇ ਲਿਆ ਕੇ ਫਿਰ ਉਹਨੇ ਘਰ ਬਣਾਏ ਨੇ, ਜੋੜੇ ਲਾਏ ਨੇ, ਅੱਜ ਵੀ ਉਹਨੇ ਘਰ 80 ਇੱਕ ਜੋੜਾ ਲੱਖਿਆਂ ਦਾ, 80 ਜੋੜੇ ਲੱਖਿਆਂ ਦੇ ਪੀਰ ਫਵਾਦ ਇੱਕ ਇੱਕ ਲਹਿਦਾ ਖੁੱਡੇ 'ਚ ਰੱਖੇ ਹੋਏ, ਸਹੀ ਉਹਦਾ ਮੌਜ ਕਿਹੜਾ ਦਾ ਮੇਰੇ ਕੋਲ ਆ, ਸਿਰ ਖੁਦ ਖੁਰਮ ਆਉਂਦਾ ਰਿਹਾ ਮੇਰੇ ਕੋਲ, ਮਹਾਬਤ ਜਿਹੜਾ, ਹਾਂ ਮੌਤ ਖੁਰਮ ਆਉਂਦਾ ਰਿਹਾ, ਫਿਰ ਪੀਰ ਫਾਰ ਚਾ ਮੇਰੇ ਕੋਲ 3-4 ਵਾਰੀ ਘਰ ਮੇਰੇ ਆਇਆ, ਸਹੀ ਸਿਰ ਖੁਦ, ਲੇਕਿਨ ਹੁਣ ਮੇਰੀ ਥੋੜ੍ਹੀ ਉਹਦੇ ਨਾਲ ਅਣਬਾਨ ਹੈ, ਸਹੀ ਜ਼ਾਹਰੀ ਗੱਲ ਫਿਰ ਕਬੂਤਰਬਾਜ਼ੀ ਫਿਰ ਹੁੰਦਾ। ਅੱਛਾ ਤੁਸੀਂ ਕਬੂਤਰ ਕਿਸੇ ਨੂੰ ਫ੍ਰੀ ਵੀ ਦਿੱਤੇ ਨੇ? ਮੈਂ ਹਰ ਬੰਦੇ ਨੂੰ ਫ੍ਰੀ ਦਿੱਤੇ ਨੇ, ਹਰ ਬੰਦੇ ਨੂੰ, ਹਾਂਜੀ। ਤੇ ਰਿਜ਼ਲਟ ਕਿਨੇ ਤੁਹਾਨੂੰ ਸਹੀ ਦੱਸਿਆ? ਮੈਂ ਪੁੱਛਿਆ ਹੀ ਕਦੀ ਨਹੀਂ ਵੀ ਅੱਜ ਤਾਈ ਮੇਰੇ ਕੋਲ ਚੰਗੇ, ਦੇਖੋ ਨਾ ਉਸਤਾਜੀ ਭਲਾਕੀ ਚੀਜ਼ ਹੈ, ਹਾਂਜੀ ਮਾਸ਼ਾਅੱਲਾ ਹੁਣ ਛੱਤ ਬਣਦੀ ਹੈ, ਹੁਣ ਉੱਡਦੇ ਨੇ ਕਬੂਤਰ, ਅਕਸਰ ਦੋਸਤ ਹੈ ਕਹਿ ਦਿੰਦਾ ਯਾਰ ਭਈਆ ਸਮਾਨ ਵਾਲੇ ਘਰ ਦਾ, ਹਾਂਜੀ ਤੇ ਕਦੀ ਜ਼ਿਕਰ ਕਦੀ ਕਿਸੇ ਨੇ ਕੀਤਾ? ਮੈਂ ਬਾਜੀ ਮੈਂ ਤੁਹਾਨੂੰ ਕਿਹਾ, ਤੁਸੀਂ ਤਾਂ ਪੁੱਛਿਆ ਨਹੀਂ, ਮੈਂ ਤਾਂ ਅੱਜ ਤੇ ਪੁੱਛਿਆ ਨਹੀਂ, ਮੈਂ ਇਹ ਛੱਡਾ, ਮੈਂ ਅੱਜ ਤੇ ਪੁੱਛਿਆ ਹੀ ਨਹੀਂ ਮੈਂ ਤੈਨੂੰ ਕਬੂਤਰ ਦਿੱਤਾ ਕਿ ਨਹੀਂ ਦਿੱਤਾ, ਦਿੱਤਾ ਕਿ ਨਹੀਂ ਦਿੱਤਾ, ਹਾਂਜੀ ਦਿੱਤਾ। ਮੈਂ ਆਪਣੀ ਪਾਰਟੀ ਪੂਰੀ ਇੱਕ ਵਾਰੀ ਸਾਦ ਕੇ, ਜਦੋਂ ਮੈਂ 3 ਸਾਲ ਨਹੀਂ ਉੱਡੇ, ਮੈਂ ਸਾਰੀ ਪਾਰਟੀ ਨੂੰ ਸਾਦ ਕੇ 3-3, 4-4, 5-5 ਕਿਸਮ ਸਾਦ ਸਾਰਿਆਂ ਨੂੰ ਦੇ ਛੱਡਣ ਦਿੱਤੇ ਨੇ, ਮੁੜ ਕਰੇ ਕੋਈ ਲਾਮਿਓ ਵੀ ਆਉਂਦਾ ਉਹਨਾਂ ਨੂੰ ਵੀ ਦਿੰਦਾ ਫ੍ਰੀ, ਸਹੀ ਇਹ ਕਿ ਮੈਂ ਨਹੀਂ ਦਿੰਦਾ, ਮੈਂ ਫ੍ਰੀ ਵੀ ਦਿੰਦਾ, ਮੁੱਲ ਵੀ ਵੇਚਣਾ ਫ੍ਰੀ ਵੀ ਦਿੰਦਾ, ਯਾਨੀ ਕਿ ਜਿੱਥੇ ਤਲਕ ਹੋਵੇ ਦੋਸਤ ਯਾਰੀ ਦੋਸਤੀ ਨਾ ਵੀ ਤਲਕ ਹੋਵੇ ਕੋਈ ਆ ਜਾਏ ਤੇ ਦੇ ਦੇ, ਸਹੀ ਸ਼ੌਕ ਵਾਸਤੇ ਅੱਛਾ ਤੁਹਾਡਾ ਜ਼ਿਹਨ। ਲਓ ਜੀ ਇਹ ਬਾਤ ਹੁੰਦੀ ਹੈ ਦੋਸਤੋ ਕਿ ਮਾਸ਼ਾਅੱਲਾ ਕਿ ਅਗਰ ਕੋਈ ਦੋਸਤ ਸ਼ੌਕ ਕੇ ਸਾਥ ਆ ਜਾਏ ਦੂਰ ਸੇ ਆਤਾ ਹੈ ਤੋ ਉਨਕੇ ਯੇ ਫ੍ਰੀ ਵੀ ਦੇ ਦੇਤੇ ਹੈ, ਰਿਜ਼ਲਟ ਆਪਕੇ ਸਾਹਮਨੇ ਪੂਰੀ ਦੁਨੀਆ ਮੇਂ ਰਾਏ ਮਨਸ਼ਾ ਸਾਹਿਬ ਕੇ ਲੱਖ ਕਬੂਤਰੋਂ ਕਾ ਕਈ ਮਰਤਬਾ ਮਾਸ਼ਾਅੱਲਾ ਚੈਂਪੀਅਨ ਹੋਇਆ ਹੈ। ਇਹ ਕਿੰਨੇ ਜੋ ਮੇਰੇ ਸੁਣਦੇ ਪਏ ਨੇ ਇਹ ਮਜ਼ਾਕ ਤੋਂ ਇਲਾਵਾ, ਸਿਰਫ ਮੈਂ ਕਹਿੰਦਾ ਕਿ ਲੱਖ ਕਬੂਤਰ ਨਹੀਂ ਚੰਗੇ, ਇਹ ਲੋਕ ਐਵੇਂ ਪੈਸੇ ਵੱਟਣ ਤੋਂ ਬਸ ਸ਼ੋਅ ਬਣਾ ਰਹੇ, ਲੇਕਿਨ ਮੈਂ ਸ਼ੋਅ ਨਹੀਂ ਬਣਾਉਂਦਾ, ਇਹ ਹੀ ਫਰਕ ਹੈ ਜਿਨ੍ਹਾਂ ਦਾ ਮੇਰਾ। ਮੈਂ ਅੱਜ ਤੱਕ ਇੰਟਰਵਿਊ ਹੀ ਨਹੀਂ ਕਿਸੇ ਬੰਦੇ ਨੂੰ ਦਿੱਤਾ, ਮੈਂ ਨੈਟ 'ਤੇ ਆਪਣੇ ਕਬੂਤਰ ਨਹੀਂ ਚਾੜਿਆ ਜੇ ਕਿਸੇ ਨੂੰ, ਲੋਕ ਚਾੜ ਰਹੇ ਨੇ। ਯਾਨੀ ਕਿ ਤੁਸੀਂ ਕਹਿੰਦੇ ਨੇ ਕਿ ਲਾਲ ਜਿਹੜਾ ਨਾ ਦੂਰੋਂ ਹੀ ਦਿਸ ਪੈਂਦਾ ਹੈ, ਕਹਿਣ ਦੀ ਜ਼ਰੂਰਤ ਭਾਜੀ ਆਹ ਮੇਰੇ ਕੋਲ ਮੋਬਾਈਲ ਵੇਖ ਲਾ ਸਕਦਾ, ਮੈਂ ਅੱਜ ਤੱਕ ਨਹੀਂ ਵੇਖ ਲਓ, ਮੈਂ ਮੋਬਾਈਲ 'ਤੇ ਆਪਣਾ ਕਬੂਤਰ, ਲੋਕੀ ਤਾਂ ਕਬੂਤਰ 4 ਵਜੇ ਬਹਿ ਜਾਂਦੇ ਨੇ ਸਾਡੇ ਲੋਕ ਸਵੇਰਾ ਨੈੱਟ 'ਤੇ ਚਾੜਦੇ ਸਵੇਰੇ ਉਹਦੀ ਲਾਈਵ ਵੀਡੀਓ ਲਾਈਵ ਬਣਾ 'ਚ, ਮੈਂ ਮੇਰੇ ਇਹ ਸੀਜ਼ਨ 7:12-15 ਆਰ ਆਖਰੀ ਪਿੰਡ 'ਚ ਮੇਰੇ ਆਖਰੀ ਕਬੂਤਰ ਬਹਿੰਦੇ ਨੇ, ਲੋਕਾਂ 2 ਵਜੇ ਜਾਂ 3 ਵਜੇ ਬਹਿੰਦੇ ਤੇ ਦਾ ਜੀ ਨੈੱਟ 'ਤੇ ਚੜਿਆ ਪਿਆ, ਦੱਸੋ ਇੰਝ ਵੀ ਮਤਲਬ ਸਿਰਫ ਵੇਚਣ ਦੀ ਗਾਹਕੀ ਬਣਾ ਚੱਕਰਾਂ 'ਚ ਨਹੀਂ, ਲੇਕਿਨ ਕਬੂਤਰ ਚੰਗੇ ਨਹੀਂ ਇਸ ਤਰ੍ਹਾਂ ਕਰਕੇ ਸਾਰੇ ਸਮਝਦੇ ਨੇ ਕਿ ਉਹਦੇ ਉੱਡੇ ਨੇ ਜਾਂ ਮੈਂ ਚੈਂਪੀਅਨ ਬਣ ਗਏ, ਕਬੂਤਰ 2 ਚੰਗੇ ਸੀ, ਸ਼ੌਂਕੇ ਦੇ ਘਰ ਤਕਰੀਬਨ 300 ਲੱਖ ਕਬੂਤਰ ਸੀ, ਉਹਨੇ 2 ਕਬੂਤਰ ਉੱਡੇ ਨੇ ਸਿਰਫ ਜੀ, ਸਹੀ ਦੂਜੇ ਸਾਰੇ ਨਿਲ ਸੀ, ਸਾਰੇ ਨਿਲ ਸਨ, ਜ਼ਾਹਰ ਹੀ ਗੱਲ ਰਿਜ਼ਲਟ ਜਿਹੜਾ ਹੈ ਉਹ ਸਾਹਮਣੇ ਆ ਜਾਂਦਾ ਹੈ। ਬਾਈ ਪਾਣੀ ਪਾ ਦੇ ਜ਼ਰਾ ਇਹ ਬਾਅਦ ਚੋਂ, ਸਹੀ ਉਹ ਨਿਲ ਸੀ, ਇੱਕ ਮੈਨੂੰ ਸ਼ੌਂਕੇ ਦੇ ਛੋਟਾ ਬੱਚਾ ਉਹ ਉੱਡਿਆ, ਇੱਕ ਸ਼ੌਂਕੇ ਦੇ ਘਰ ਤੋਂ ਸੀ 2 ਲੱਖ ਕਬੂਤਰ ਟੋਟਲ ਹੀ ਉੱਡੇ, ਇਹ ਸ਼ੌਂਕਾ ਇਹਨੂੰ ਕਹਿੰਦੇ ਤੁਸੀਂ ਰਾਏ ਸ਼ੌਕ ਅਕਬਰ ਖਾਨ ਸਾਹਿਬ, ਹਾਂਜੀ ਪਰ ਹੁਣ ਝੂਠ ਦੀ ਗਾਣੀ ਭਾਵੇਂ ਕਿੰਨੀ ਮਰਜ਼ੀ ਕੋਈ ਬਣਾ ਲਵੇ, ਹੁਣ ਤੁਹਾਡੇ ਕੋਲ ਕਿੰਨੇ ਕੁ ਬਰੀਡਰ ਕਬੂਤਰ ਪਏ ਨੇ, ਯਾਨੀ ਕਿ ਜਿਹੜੇ ਤੁਹਾਡੇ ਕੋਲ ਇਸ ਟਾਈਮ ਬਰੀਡਰ, ਕਿੰਨੇ ਤੁਹਾਡੇ ਕੋਲ ਕਿੰਨੇ ਜੋੜੇ ਨੇ ਇਸ ਟਾਈਮ? ਮੇਰੇ ਕੋਲ ਜਾਂ 20 ਜੋੜੇ ਨੇ ਜਾਂ 5 ਜੋੜੇ ਨੇ, ਸਾਰੇ ਲੱਖ ਨੇ ਕਿ ਦੂਸਰੇ ਵੀ ਨੇ ਵਿੱਚ ਰੰਗਦਾਰ ਵੀ, ਤਾਂ ਦੂਜੇ ਮੈਂ ਤਾਂ ਜੋੜੇ ਜ਼ਿਆਦਾ ਰੱਖਦਾ ਹੀ ਨਹੀਂ, ਸਹੀ ਜੋੜੇ ਤੁਸੀਂ ਰੱਖਦੇ ਨਹੀਂ ਹੈਗੇ, ਯਾਨੀ ਕਿ ਇੰਨੇ ਹੀ ਰੱਖਣੇ 20 ਜਾਂ 5 ਜੋੜੇ, ਯਾਨੀ ਕਿ ਤੁਸੀਂ ਜੋੜਾ ਉਹ ਰੱਖਣਾ ਹੈ ਕਿ ਜਿਹੜਾ ਬੱਚਾ ਮਤਲਬ ਕਿ ਹੁਣ ਮੈਂ ਉਡਾਏ ਨੇ ਨਾ ਜੀ, ਕਿਹੜਾ ਮੇਰੇ ਕੰਮ ਵਿੱਚ ਆ ਰਿਹਾ, ਮੈਂ ਉਹ ਰੱਖਣਾ ਦੂਜੇ, ਮੈਂ ਫਾਰਕ, ਮੈਂ ਦੂਜੇ ਉਵੇਂ ਦੇ ਛੱਡ ਲਿਆ ਫਾਰਕ। ਸਹੀ ਹੁਣ ਕਈ ਬੰਦੇ ਨਹੀਂ ਬਈ, ਕਈ ਬੰਦੇ ਤੁਹਾਨੂੰ ਇਹ ਪੁੱਛਦੇ ਨੇ ਕਿ ਮੈਂ ਜੇ ਅਸੀਂ ਆਈਏ ਤਾਂ ਬੱਚੇ ਮਿਲ ਜਾਣਗੇ, ਬੱਚੇ ਭਾਜੀ ਮੈਂ ਬਹੁਤ ਕਬੂਤਰ ਵੇਚਿਆ ਜੀ, ਮੈਂ ਤੁਹਾਨੂੰ ਕਿਹਾ ਕਿ ਮੈਂ ਵੇਚਿਆ ਨਹੀਂ ਇੰਨਾ ਕਬੂਤਰ ਵੇਚਿਆ ਜੀ, ਲੇਕਿਨ ਮੈਂ ਹੁਣ ਕਬੂਤਰ ਸੇਲ ਕਰਨ ਬੰਦ ਕਰ ਦਿੱਤੇ, ਬੰਦ ਕਰ ਦਿੱਤੇ, ਯਾਨੀ ਕਿ ਹੁਣ ਇੰਜ ਹੀ ਹੈ ਕਿ ਕਿਸੇ ਨੇ ਤੁਹਾਡੇ ਕੋਲ ਨਾ ਤਲਕ ਪਵਾ ਕੇ ਲੈ ਕੇ ਜਾਣਾ, ਉਂਝ ਨਹੀਂ ਤੁਸੀਂ ਦੇਣਾ, ਵੇਚਣ ਨਾ ਹੁਣ ਕਬੂਤਰ ਬੰਦ ਕਰ ਦਿੱਤੇ, ਤੇ ਜਿਉਂ ਜਿ ਕੋਈ ਆ ਜਾਵੇ ਹੁਣ ਦੇ ਦੇ ਨੇ ਦੇ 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 ਪਿਉਂ ਦੇਣੇ, ਉਹ ਤਾਂ ਫਿਰ ਜਿਹੜਾ ਬੂਹੇ ਤੇ ਆਵੇ ਨਾ ਥੋੜੀ ਪੈਂਦਾ, ਚੰਗਾ ਨਾ ਦਿੱਤਾ ਮਾੜਾ ਦੇ ਦਿਆਂਗਾ, ਦਿਆਂਗਾ ਜ਼ਰੂਰ, ਇਹ ਨਹੀਂ ਕਿ ਸਾਰਿਆਂ ਨੂੰ ਮੈਂ ਚੰਗੇ ਹੀ ਦਿਆਂਗਾ, ਇਹ ਝੂਠੀ ਗੱਲ ਹੈ, ਦਿਆਂਗਾ ਜ਼ਰੂਰ, ਇਹ ਤੁਸੀਂ ਗੱਲ ਬੜੀ 100% ਤੁਸੀਂ ਸਹੀ ਕੀਤੀ ਹੈ ਕਿ ਦੇਣਾ ਜ਼ਰੂਰ ਹੈ ਭਾਵੇਂ ਨਹੀਂ, ਲੇਕਿਨ ਮੈਂ ਐਸੀ ਜ਼ੁਬਾਨ ਜਿਹੜੀ ਤੁਸੀਂ ਅਲਫਾਜ਼ ਕੀਤੇ ਮੈਂ ਅੱਜ ਤੱਕ ਪਾਕਿਸਤਾਨ ਦੇ ਵੱਡੇ ਉਸਤਾਦ ਕੋਲ ਨਹੀਂ ਇਸ ਗੱਲ ਸੁਣੀ, ਉਹ ਸਿਰਫ ਇਹ ਕਹਿੰਦੇ ਚੰਗਾ ਹੀ ਚੰਗਾ ਭਾਈ, ਇਹ ਤੈਨੂੰ ਮੁੰਡਾ ਹੀ ਝੂਠੀ ਚੰਗਾ, ਇਹ ਤੈਨੂੰ ਮੁੰਡਾ ਹੀ ਦਿੱਤਾ, ਸਭ ਝੂਠ ਮਾਰਦੇ ਨੇ ਲੋਕ, ਠੀਕ ਮੈਂ ਝੂਠ ਵਾਲਾ ਕੰਮ ਨਹੀਂ ਕਰਦਾ, ਦਿਆਂਗਾ ਜ਼ਰੂਰ, ਚੰਗਾ ਨਾ ਦਿੱਤਾ ਲੇਕਿਨ ਮਾੜਾ ਦਿਆਂਗਾ, ਦਿਆਂਗਾ ਜ਼ਰੂਰ, ਕੋਈ ਵੀ ਆ ਜਾਂਦਾ, ਤੁਸੀਂ ਸੇਲ ਕਰਨੇ ਕਿਉਂ ਬੰਦ ਕੀਤੇ?
ਅੱਛਾ ਜਿਹੜਾ ਤੁਹਾਡਾ ਚਿੜੀਆ ਕਬੂਤਰ ਹੈ, ਹਾਂ ਇਹਦੇ ਕੋਈ ਹੋਰ ਵੀ ਭੈਣ ਭਰਾ ਉੱਡਦੇ ਨੇ? ਇਹਦੇ ਤਿੰਨ ਭੈਣ ਭਰਾ ਸੀ ਇਹ ਜੇਠ ਦੇ ਵਿੱਚ। ਅੱਛਾ। ਦੋ 19 ਸਾਖ ਸਾਡਾ ਕੱਪ ਉੱਡਿਆ ਜੀ ਪਿੰਡ ਦਾ। ਅੱਛਾ। ਇੱਕ ਇਹਦਾ ਬੱਚਾ ਸੀ ਭੈਣ ਭਰਾ ਤਿੰਨ ਪਾਰ ਦਾ, ਇੱਕ ਇਹਦਾ ਪੱਠਾ ਸਾ ਪੱਠੀ ਸੀ ਭੈਣ। ਅੱਛਾ। ਉਹ ਸਾਹਮਣੇ ਇਸ ਟਾਈਮ ਥੱਲੇ ਆ ਕੇ ਦੋਵੇਂ ਰਾਤ ਰਹਿ ਗਏ। ਓਏ ਹੋਏ। ਇਹ ਕਹਿੰਦਾ ਭਰਾ ਸੀ ਜੀ ਆਖਰੀ ਫਿਰਤ 'ਤੇ 2 ਵਜੇ ਬੈਠਾ ਹੈ ਜੀ, 3 ਵਜੇ ਫਿਰ ਮੇਰੇ ਕੋਲ ਨਿਕਲ ਗਿਆ। ਸਹੀ। ਉਹ ਫਿਰ ਰਾਤ ਰਹਿ ਗਿਆ ਮੇਰੇ ਕੋਲ। ਓਏ ਹੋਏ। ਤਿੰਨੇ ਐਸੀ ਰਾਤ ਰਹਿ ਗਏ ਸਾਹਮਣੇ। ਲੇਕਿਨ ਹੁੰਦਾ ਨਾ ਬੰਦਾ ਝੂਠ ਮੰਨਦਾ, ਨਹੀਂ ਆ ਮੇਰੇ ਮੁਖਾਲਫ ਨੇ ਸਾਰੇ ਪਿੰਡ, ਟੋਟਲ ਪਿੰਡ ਮੇਰਾ ਮੁਖਾਲਫ, ਟੋਟਲ ਮੇਰੇ ਮੁਖਾਲਫ ਨੇ, ਔਰ ਮੇਰੇ ਸਾਰਿਆਂ ਨਾਲ ਬਾਜ਼ੀ ਲੱਗੇ। ਮੈਨੂੰ ਹੁਣ ਵੀ ਕੋਈ ਆ ਕੇ ਬਾਜ਼ੀ ਮੈਂ ਫਿਰ ਵੀ ਲਾ ਲੈਣੀ, ਕਿਹੜਾ ਵੀ ਮੈਨੂੰ ਬਾਜ਼ੀ ਦਾ ਆਵਾਜ਼ ਦੇ, ਮੈਂ ਪਹਿਲੇ ਮੈਂ ਆਵਾਜ਼ ਕਦੀ ਨਹੀਂ ਦਿੱਤੀ। ਹੁਣ ਮੇਰੇ ਪਿੰਡ ਜ਼ਿਲ੍ਹਾ ਅਧਿਕਾਰੀ ਨੇ ਕੋਈ ਵੀ ਮੈਨੂੰ ਆਵਾਜ਼ ਦੇ, ਮੈਂ ਬਾਜ਼ੀ ਲਾ ਲਈ, ਮੈਂ ਆਪ ਜਾ ਕੇ ਕਿਸੇ ਨਾਲ ਵੀ ਨਹੀਂ ਲਾਉਂ, ਕੋਈ ਆ ਜਾਏ ਤਾਂ ਫਿਰ ਮੈਨੂੰ ਛੱਡ ਦਾਂ, ਫਿਰ ਮੈਂ ਉਹਦੇ ਨਾਲ ਲਾ ਲੈਂਦਾ। ਸਹੀ ਦੋਸਤ ਵੀ ਜੋ ਇੱਕ ਬ੍ਰੀਡਰ ਕਬੂਤਰ ਮੰਗਵਾਇਆ ਹਮਨੇ, ਤੋ ਉਸਕਾ ਸ਼ੌਕ ਕਰਾਂ। ਅਜਿਹਾ ਇੰਟਰਵਿਊ ਵਾਲੇ ਨੇ ਲੱਗੇ ਹੋਏ ਆ, ਤੁਸੀਂ ਹੋ ਜਾਓ ਫਾਰਗ ਆ ਇੰਟਰਵਿਊ ਵਾਲੇ ਨੇ। ਅਜੇ ਜੇ ਗਏ ਤੇ ਮੈਂ ਆਣਾ ਹੈ। ਪਾਣੀ ਹੈ ਥੱਲੇ ਵੇਖ ਕੇ ਲਓ, ਨਹੀਂ ਨਿਕਲੋ ਕਿ ਬਾਈ ਮੋਬਾਈਲ ਤੇ ਤੁਹਾਡੇ ਕੋਲ ਰੋਸ਼ਨੀ ਆ। ਹਾਂਜੀ ਇਹ ਬਿੰਦ ਫੜਾਓ। ਇਹ ਜੀ ਦੋਸਤੋ ਅਭੀ ਮੈਂ ਆਪਕੋ ਸ਼ੌਕ ਕਰਵਾਉਣੇ ਲਗਾ ਹੂੰ। ਬਈ ਮੇਰੇ ਕੋ ਨਸਲ ਨਾ ਮਾਰੇ, ਇਹ ਸਾਰੇ ਮੇਰੇ ਕੋ ਪੈਣਾ ਭਰਾ ਨੇ, ਟੋਟਲ ਨਾ ਮੈਂ ਕ੍ਰਾਸ ਕੀਤੇ ਹਨ। ਕਿੰਨੇ ਉੱਤੇ ਤੋਂ ਉੱਡਦੇ ਕਬੂਤਰ ਪੂਰਾ ਮੇਲਾ ਇਹਨਾਂ ਲੁਟਾ ਹੈ, ਔਰ ਜੋ ਲੱਖ ਕਬੂਤਰ ਮੈਂ ਪਹਿਲੇ ਜਿਨਕਾ ਸ਼ੌਕ ਕਰਵਾਇਆ ਹੈ ਉਹ ਇਨ੍ਹੀਂ ਕੇ ਬੱਚੇ ਥੇ, ਯਾਨੀ ਕਿ ਇਨ੍ਹੀਂ ਕੇ ਆਗੇ ਸੇ ਬਲੱਡ ਲਾਈਨ ਹੈ, ਆਗੇ ਇਹਨਾਂ ਨੇ ਪੇਅਰ ਆਗੇ ਚੇਂਜ ਕਰਕੇ ਆਗੇ ਸੇ ਬਲੱਡ ਲਾਈਨ ਚੇਂਜ ਕਰ, ਯਾਨੀ ਕਿ ਇਹ ਵੋ ਮੇਨ ਕਬੂਤਰ ਹੈ ਜਿਸਸੇ ਇਹਨਾਂ ਨੇ ਬਲੱਡ ਲਾਈਨ ਸ਼ੁਰੂ ਕੀਤੀ। ਬਲੱਡ ਲਾਈਨ ਭਰਾ ਦੇ ਕੋਈ 10-12 ਭਰਾ ਦੇ ਇਸ ਦਾ। ਦੋਸਤੋ ਸਕਰੀਨਸ਼ਾਟ ਜ਼ਰੂਰ ਲੈ, ਰਾਏ ਮਨਸ਼ਾ ਸਾਹਿਬ ਜੋ ਕਿ ਮਿੰਨੀ ਪੰਜਾਬ ਚੈਂਪੀਅਨ ਉਹਨਾਂ ਜੀ ਸ਼ੌਕ ਕਰਵਾ ਰਹਾ ਮੈਂ ਆਪਕਾ। ਕਬੂਤਰ ਬਰਫਰੀ ਮੈਂ ਦੋਸਤੋ ਜੀ ਬਹੁਤ ਹੀ ਬੜਾ ਨਾਮ ਹੈ ਰਾਏ ਮਨਸ਼ਾ ਸਾਹਿਬ। ਦੋਸਤੋ ਚੀਜ਼ ਵੋ ਹੋਤੀ ਹੈ ਜੋ ਰਿਜ਼ਲਟ ਬੋਲੇ, ਮਾਸ਼ਾਅੱਲਾ ਇਨਕਾ ਰਿਜ਼ਲਟ ਅਗਰ ਇਹ ਸੇਲ ਕਰ ਰਹੇ ਹੈ ਤੋ ਮੈਂ ਸਮਝਦਾ ਕਿ ਇਨਕਾ ਰਿਜ਼ਲਟ ਵੀ ਆਪ ਦੇਖੇ ਤੋ ਮਾਸ਼ਾਅੱਲਾ ਕਈ ਮਰਤਬਾ ਇਹ ਚੈਂਪੀਅਨ ਬਣ ਚੁੱਕੇ ਹੈ। ਇਹ ਦੋਸਤੋ ਪਾਕਿਸਤਾਨ ਕੇ ਨਾਮਵਰ ਛਤੋਂ ਪੇ ਇਨਕੇ ਜੋ ਬੱਚੇ ਹੈ ਵੋ ਜਾ ਚੁੱਕੇ ਹੈ ਔਰ ਪਰਫਾਰਮ ਕਰ ਰਹੇ ਹੈ, ਪੰਜਾਬ ਕੱਪ ਤੱਕ ਉੜੇ ਹੈ ਇਨਕੇ ਬੱਚੇ। ਜ਼ਰਾ ਥੋੜ੍ਹਾ ਜਿਹਾ ਪੱਲਾ ਪੂਰਾ ਦਿਖਾ, ਆਹਿਸਤਾ ਆਹਿਸਤਾ ਦਿਖਾ ਨਾ, ਤੂੰ ਤੇਜ਼ ਕਰ, ਇਸਕੀ ਬਲੱਡ ਲਾਈਨ ਚੈੱਕ ਕਰੇ ਕਿ ਕੁੰਦਾ ਕਿਸ ਤਰ੍ਹਾਂ ਇਹ ਸ਼ੈਲ ਕਰ ਰਿਹਾ ਹੈ, ਬ੍ਰਿੰਗ ਕਰ ਰਿਹਾ ਹੈ, ਬਹੁਤ ਹੀ ਕਮਾਲ ਕਾ ਕੁੰਦਾ ਹੈ। ਇਹ ਇਸਕੇ ਪਰ ਹੈ ਇਨਕਾ ਜੋ ਕਲਰ ਹੈ, ਜਿਹੜਾ ਚਿੜੀਆ ਉਹ ਵੀ ਐਸੇ ਲੈਣ ਜੋ ਇਹ ਅੱਗੋ ਇਹਦੀ ਭੈਣ ਦੇ ਵਿੱਚ ਹੋਵੇ, ਅੱਗੋ ਮਸਲਾ ਯਾਨੀ ਕਿ ਹੈ ਐਸੇ ਬਲੱਡ ਲੈਣ, ਐਸੇ ਬਲੱਡ ਵਿੱਚ ਹੋਵੇ ਜੀ। ਲੇਕਿਨ ਦੋਸਤੋ ਮੈਂ ਆਪਕੋ ਬਤਾਨਾ ਚਾਹੂੰਗਾ ਕਿ ਪਰਿੰਦੇ ਸਾਰੇ ਹੀ ਅੱਛੇ ਹੈ ਮਾਸ਼ਾਅੱਲਾ, ਕੋਈ ਵੀ ਬਲੱਡ ਲਾਈਨ ਨਾ, ਹਰ ਬੰਦੇ ਨੇ ਇੱਕ ਆਪਣੀ ਬਰੀਡ ਬਣਾਈ ਹੈ। ਤੋ ਮਾਸ਼ਾਅੱਲਾ ਜੀ ਐਸੇ ਟੈਡੀ ਹੈ, ਕਮੱਗਰ ਹੈ, ਮੀਆਂ ਸਾਹਿਬ ਵਾਲੇ ਕਬੂਤਰ ਹੈ, ਸਿਆਲਕੋਟੀ ਕਬੂਤਰ ਹੈ, 35 ਵਾਲੇ ਯਾਨੀ ਕਿ ਬੇਸ਼ੁਮਾਰ ਕਬੂਤਰ ਹੈ। ਕਹਿ ਰਿਹਾ ਬਾਈ, ਕਹਿ ਰਿਹਾ ਕਿ ਮਿੱਠੂ ਲਾਲ ਕੀ ਛੱਤ ਸੇ ਬਾਜ਼ੀ ਹੋਤੀ ਹੈ, ਉਹ ਪੁੱਛ ਰਿਹਾ ਹੈ। ਉਹ ਨਹੀਂ ਬਾਈ, ਜਾਨੀ ਜ਼ਰਾ ਹੌਂਸਲਾ ਕੀਆ ਕਰੇ, ਜਬ ਉੜ ਰਹੇ ਥੇ ਤਬ ਆਪ ਕਹਤੇ ਨਾ ਤੂੰ ਵੈਸੇ ਅੱਛੀ ਬਾਤ ਨਹੀਂ ਹੈ, ਅਗਲਾ ਸੀਜ਼ਨ ਆਏਗਾ ਤੋ ਇਨਸ਼ਾਅੱਲਾ ਦੇਖੀ ਜਾਏਗੀ। ਇਹ ਦੋਸਤੋ ਇਹ ਪਰਿੰਦੇ ਆਪਕੋ ਲਾ ਕੇ ਦਿਖਾ ਰਹਾ ਹੂੰ ਮਾਸ਼ਾਅੱਲਾ, ਠੀਕ ਹੈ ਬਾਈ ਓਕੇ। ਇਸਕਾ ਮੈਂ ਇੱਕ ਮਤਲਬ ਆਪਕੋ ਫਿਰ ਇੱਕ ਹੁੰਦਾ ਇਸਕਾ ਖੋਲ ਕੇ ਦਿਖਾ ਦਿੱਤਾ ਹੂੰ। ਔਰ ਦੋਸਤੋ ਇਹ ਵੀ ਕਿਸੇ ਸੇ ਕਮ ਨਹੀਂ ਹੈ ਲਾਕੇ, ਜਿਸ ਤਰ੍ਹਾਂ ਮਿੱਠੂ ਲਾਲੀ ਸਾਹਿਬ ਕੇ ਫਿਰੋਜ਼ਪੁਰੀ ਕਬੂਤਰ ਹੈ ਨਾ, ਉਸੇ ਤਰ੍ਹਾਂ ਇਹ ਵੀ ਕਿਸੇ ਸੇ ਕਮ ਨਹੀਂ ਹੈ। ਇਹ ਦੋਸਤ ਇਸਕਾ ਪਾਰ ਹੈ ਔਰ ਇਹ ਇਸਕੇ ਦੋ ਮੈਂ, ਇਸਕੀ ਏਜ ਕਿਤਨੀ ਹੋ ਗਈ ਹੈ, ਉਮਰ ਇਹਦੀ ਕਿੰਨੀ ਕਿੰਨੀ ਹੋ ਗਈ, ਕਿਤਨਾ ਹੋ ਗਈ, 15-16 ਸਾਲ ਦੀ। ਇਹ ਵੀ ਦੋਸਤ 15-16 ਸਾਲ ਦਾ ਹੈ, ਹਾਂਜੀ 20 ਦੇ ਲੱਗੇ।
नहीं तो पक्की होगी ना। ये इसके पंजे मैं आपको दिखाना चाहूँगा, बहुत ही जामन पंजे, जिस तरह मैंने ऊपर दिखाए ना सेम है, मेरा ख्याल ऊपर वालों के साथ उन्हीं भी इसका भी नहीं फर्क है। सर अस्सलामु अलैकुम, उस्ताद जी से पूछें कि इनमें लाल टाइप के चूहों वाले भी निकलते हैं, प्लीज़ ज़रूर पूछना। अच्छा इन्हें जो कोई लाल चूहे कबूतर भी निकलते हैं, टोपी वाले जेड़े अपने गुलाब से ये जी दोस्तों था आज का शौक जी उस्ताद रहमान शाह साहब, माशाल्लाह आपको बताता चलूँ कि जिला शेखुपुरा जिला ननकाना साहब के पहले दिन के चैंपियन भी हैं, तीन रोजा के चैंपियन भी हैं और चार रोजा टूर्नामेंटों के भी चैंपियन हुए, पंजाब मिनी पंजाब टूर्नामेंट है उसके भी माशाल्लाह ये चैंपियन हुए हैं। और कबूतर मैंने ऊपर दिखाए इनके पास तकरीबन 16 से 17 कबूतर हैं टोटल इनके पास जो उड़ने वाले हैं, जो जेट के लिए तैयारी के लिए निकाले हैं। तो दोस्तों रिजल्ट आपने देखा और उम्मीद करता हूँ ये वीडियो आपको बहुत अच्छी लगी होगी, इस वीडियो को ज़रा ज़्यादा से ज़्यादा शेयर कीजिए, अभी अंधेरा हो गया है, लाइट का ज़्यादा बंदोबस्त नहीं है यहाँ पर, वरना मैं आपको शौक ज़रूर करवाता। तो दोस्तों मुझे इजाज़त दीजिए, मुझे और उस्मान नज़ीर को इजाज़त दीजिए, अपनी दुआ में याद रखें, अल्लाह हाफिज़।